Welcome to today's edition of American Politics with Harpreet Singh Toor। आप सब ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਐਂਡ ਸ਼ਲੋਮ। ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ US ਇਲੈਕਸ਼ਨ ਹੈ ਜਿਹੜੀਆਂ ਨਵੰਬਰ 3 ਨੂੰ ਹੋਈਆਂ ਸੀ। ਰਿਜ਼ਲਟ ਹੈ ਜਿਹੜੇ ਉਹ ਅਜੇ ਵੀ ਕੁਛ ਇੱਕ ਇਸ਼ੂ ਬਣੇ ਹੋਆ। ਨੰਬਰ 1 ਨੰਬਰ 2 ਕੁਛ ਇੱਕ ਸਟੇਟਾਂ ਦੇ ਅਜੇ ਥੋੜ੍ਹੀਆਂ ਜਿਹੀਆਂ ਵੋਟਾਂ ਕਾਊਂਟ ਕਰਨੇ ਨੂੰ ਰਹਿੰਦੀਆਂ, ਬਟ ਆਰ ਦੋਜ਼ ਵੋਟਸ ਗੋਇੰਗ ਟੂ ਮੇਕ ਐਨੀ ਡਿਫਰੈਂਸ ਔਨ ਪ੍ਰੈਜ਼ੀਡੈਂਟ ਇਲੈਕਟ? ਨੋ, ਇਟ ਵਿਲ ਨਾਟ। ਪਰ ਜਿਹੜੀ ਇਸ਼ੂ ਜਿਹੜਾ ਇੱਥੇ ਹੈਗਾ ਹੈ ਨਾ ਉਹ ਇਹ ਆ ਕਿ ਪ੍ਰੈਜ਼ੀਡੈਂਟ ਟਰੰਪ ਦਾ ਕਰੰਟ ਪ੍ਰੈਜ਼ੀਡੈਂਟ ਜਿਹਨੇ ਕਿ 20 ਜਨਵਰੀ ਦੁਪਹਿਰ ਦੇ 12 ਵਜੇ ਤੱਕ ਹੀ ਵਿਲ ਬੀ ਦਾ ਪ੍ਰੈਜ਼ੀਡੈਂਟ, he still has not conceded, which means ਕਿ concede ਕਰਨ ਤੋਂ ਬਾਅਦ ਅਗਲੀ ਪ੍ਰੋਸੈਸ ਸ਼ੁਰੂ ਹੁੰਦੀ ਆ ਔਰ ਉਹ ਪ੍ਰੋਸੈਸ ਹੈਗੀ ਆ ਨਵੀਂ ਐਡਮਿਨਿਸਟ੍ਰੇਸ਼ਨ ਨੇ ਟੇਕ ਓਵਰ ਕਰਨ ਵਾਸਤੇ to whole process not only पे ਜਿਹੜੀਆਂ ਟੌਪ ਦੀਆਂ ਪੋਜੀਸ਼ਨਸ ਹੈਗੀਆਂ ਜਿਹੜੀਆਂ ਉਹ ਇਨਕਮਿੰਗ ਪ੍ਰੈਜ਼ੀਡੈਂਟ ਆਪਣਾ ਉਹ ਅਪਾਇੰਟ ਕਰਦਾ ਆਪਣੇ ਬੰਦੇ, ਪਰ ਜਿਹੜੀਆਂ ਨਾ ਰਿਪੋਰਟਸ ਹੁੰਦੀਆਂ ਹੈਗੀਆਂ ਆ, ਫਾਰ ਐਗਜ਼ਾਮਪਲ ਆਪਾਂ ਜਿੱਦਾਂ ਕਹਿ ਲਈਏ ਜਸੂਸੀ ਜਿਹੜੀ ਬੇਸਿਕਲੀ ਜਿਹੜੀ ਹੁੰਦੀ ਹੈਗੀ ਆ ਤੇ ਦੂਜੀਆਂ ਗੌਰਮੈਂਟਸ ਹੈ ਜਿਹੜੀਆਂ ਕਿੱਦਾਂ ਰਿਐਕਟ ਕਰ ਰਹੀਆਂ ਹੈਗੀਆਂ, ਕੀ ਉਹਨਾਂ ਦਾ ਹੈਗਾ ਆ, ਦੁਨੀਆ ਦੇ ਇਸ਼ੂ ਕੀ ਹੈਗੇ ਆ ਔਰ ਉਹ ਜਿਹੜੇ ਇਸ਼ੂ ਹੈਗੇ ਆ ਦੁਨੀਆ ਦੇ ਉਹਨਾਂ ਇਸ਼ੂਜ਼ ਨੂੰ ਕਿੱਦਾਂ ਹੈਂਡਲ ਕਰਨਾ ਹੈਗਾ, ਕਿੱਦਾਂ ਟੈਕਲ ਕਰਨਾ ਹੈਗਾ ਆ, ਐਂਡ ਹਾਊ ਦੈਟ ਵਿਲ ਅਫੈਕਟ ਐਵਰੀਥਿੰਗ। ਸੋ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਦੀ ਨਾ ਇੱਕ ਡਿਟੇਲ ਆ ਜਿਹੜੀ ਇਨਕਮਿੰਗ ਪ੍ਰੈਜ਼ੀਡੈਂਟ ਨੂੰ ਜਿਹੜੇ ਨਾ ਉਹਨਾਂ ਦੇ ਐਡਵਾਈਜ਼ਰ ਹੁੰਦੇ ਆ ਉਹਨਾਂ ਨੂੰ, ਤੇ ਜਿਹੜੀਆਂ FBI ਹੋ ਗਈ, CIA ਹੋ ਗਈ ਔਰ ਦੂਜੀਆਂ ਜਿਹੜੀਆਂ ਇੰਟਰਨਲ ਏਜੰਸੀਜ਼ ਹੁੰਦੀਆਂ ਉਹ ਸਾਰੀਆਂ ਜਿਹੜੀਆਂ ਉਹ ਰਿਪੋਰਟਸ ਤਿਆਰ ਕਰਦੀਆਂ ਉਹ ਰਿਪੋਰਟਸ ਉਹਨਾਂ ਨੂੰ ਦੇਣੀਆਂ ਸ਼ੁਰੂ ਕਰ ਦਿੰਦੇ ਆ ਭਈ, ਸੋ ਦੈਟ ਕਿ ਜਿੱਦਣ ਉਹ 20 ਜਨਵਰੀ ਨੂੰ ਜਦੋਂ ਸਹੁੰ ਚੱਕਦੇ ਆ ਟੈਕਨੀਕਲੀ ਦੈਟਸ ਵੈਨ ਨਵਾਂ ਪ੍ਰੈਜ਼ੀਡੈਂਟ ਹੈ ਜਿਹੜਾ ਉਹ ਪ੍ਰੈਜ਼ੀਡੈਂਟ ਬਣਦਾ। ਇਸੇ ਕਰਕੇ ਜਿਹੜਾ ਇਸ ਵੇਲੇ ਤੱਕ ਦਾ ਕਰੰਟ ਪ੍ਰੈਜ਼ੀਡੈਂਟ ਇਜ਼ ਡੋਨਾਲਡ ਟਰੰਪ ਔਰ ਜੋ ਬਾਈਡਨ ਹੈ ਜਿਹੜਾ ਹੀ ਇਜ਼ ਬੀਇੰਗ ਕਾਲਡ incoming like president elect, which means that he will be taking over। so ਹੁਣ issue ਆ ਜਿਹੜਾ ਉਹ ਇਹ ਆ ਕਿ ਟਰੰਪ ਹੈ ਜਿਹੜਾ he is still not willing to relent। voter fraud ਹੈ ਜਿਹੜੀ ਉਹ issue ਬਣਾਇਆ ਬਿਨਾਂ ਮਤਲਬ ਦੇ, it's not actually an issue ਪਰ ਉਹਨੂੰ issue ਬਣਾਇਆ ਆ ਔਰ ਉਸ ਦੇ ਨਾਲ ਹੀ ਜਿਹੜਾ ਹੈਗਾ ਆ ਉਹਦੇ ਜਿਹੜੇ close internal circles ਹੈਗੇ ਆ, they are working with him right now ਔਰ ਉਹਦੇ ਦੋ ਤਿੰਨ ਕਾਰਨ ਆ, we are going to go over those reasons also। ਪਰ ਜਿਹੜਾ ਨਾ in the meantime the damage is being done to the overall standing of the United States। ਮੇਰਾ ਪਹਿਲੇ ਦਿਨ ਤੋਂ ਜਿੱਦਣ ਦਾ ਡੋਨਾਲਡ ਟਰੰਪ ਪ੍ਰੈਜ਼ੀਡੈਂਟ ਬਣਿਆ ਸਾਰਾ ਤੋਂ ਵੱਡਾ ਮੇਰਾ ਇਸ਼ੂ ਇਹੀ ਰਿਹਾ ਆ ਕਿ being a president and being anybody else, there is a big difference। ਜਦੋਂ ਤੁਸੀਂ ਕਿਸੇ ਵੀ ਆਰਗੇਨਾਈਜੇਸ਼ਨ ਦੇ ਪ੍ਰੈਜ਼ੀਡੈਂਟ ਵੀ ਬਣਦੇ ਹੋ ਨਾ, ਛੋਟੀ ਮੋਟੀ ਦੇ ਵੀ ਤੁਹਾਡੀਆਂ ਰਿਸਪੌਂਸਿਬਿਲਿਟੀਜ਼ ਚੇਂਜ ਹੋ ਜਾਂਦੀਆਂ, ਪਰ ਇੱਥੇ ਤੁਸੀਂ ਅਮਰੀਕਾ ਦੇ ਪ੍ਰੈਜ਼ੀਡੈਂਟ ਬਣੇ ਹੋ ਔਰ ਅਮਰੀਕਾ being the world power, you have a totally different way of responsibilities and the things which you are responsible for technically। so ਜਦੋਂ ਅਸੀਂ ਉਹ ਚੀਜ਼ ਦੀ ਗੱਲ ਕਰਦੇ ਹੈਗੇ, when we look at that was my issue ਕਿ you know ਤੁਸੀਂ ਪ੍ਰੈਜ਼ੀਡੈਂਟ ਬਣ ਵੀ ਗਏ, ਤੁਸੀਂ ਸਹੁੰ ਵੀ ਚੱਕ ਲਈ, ਪਰ ਤੁਸੀਂ ਉਸ ਵੇਲੇ ਵੀ ਇਹ ਕਹੀ ਗਏ ਕਿ ਵੋਟਰ ਫਰਾਡ ਹੋਇਆ। ਜਿਹੜੀ ਵੀ ਨਿਊਜ਼ ਆਈ ਆ ਇਟਸ ਆਲਵੇਜ਼ ਫੇਕ ਨਿਊਜ਼। ਜਿਹੜੀ ਤੁਹਾਡੇ ਕੰਮ ਦੀ ਨਹੀਂ ਨਿਊਜ਼ ਜਿਹੜੀ ਤੁਹਾਡੇ ਅਗੇਂਸਟ ਜਾਂਦੀ ਉਹ ਫੇਕ ਨਿਊਜ਼ ਆ। ਜੇ ਤੁਹਾਡੇ ਕੋਈ ਝੂਠ ਬੋਲ ਕੇ ਗੁਣ ਗਾਈ ਜਾਂਦਾ ਹੈਗਾ ਤਾਂ ਦੈਟਸ ਅ ਗੁੱਡ ਨਿਊਜ਼। ਹਾਂਜੀ, ਸੋ ਇਸ਼ੂ ਜਿਹੜੇ ਇਹਨਾਂ ਇਸ਼ੂਜ਼ ਨੂੰ ਲੈ ਕੇ ਜਦ ਅਸੀਂ ਦੇਖਦੇ ਹਾਂ, those are the issues which are going to be damaging to the country। for example ਤੁਸੀਂ ਸਭ ਕੁਝ ਛੱਡੋ, ਆਪਾਂ ਨਾ ਇਲੈਕਸ਼ਨ ਦੇ ਨਾਲ ਜਿਹੜਾ ਕਰੋਨਾ ਵਾਇਰਸ ਆਪਾਂ ਉਹੀ ਲੈ ਲਈਏ, ਠੀਕ ਹੈ। ਪ੍ਰੈਜ਼ੀਡੈਂਟ ਟਰੰਪ from day one was saying ਕਿ ਜੀ ਕੁਛ ਨਹੀਂ ਹੈਗਾ। ਹੁਣ ਸਵਾਲ ਇਸ ਚੀਜ਼ ਦਾ ਹੈ ਕਿ ਪ੍ਰੈਜ਼ੀਡੈਂਟ ਟਰੰਪ and his ਕੋਠੇਰੀ, if I may say, has the best medical services available in the world। ਤੁਹਾਨੂੰ ਮੈਨੂੰ ਨਹੀਂ ਹੈਗੀਆਂ ਔਰ ਉਹਦਾ ਕਾਰਨ ਹੈ ਜਿਹੜਾ ਉਹ ਮੈਂ ਇਸ ਕਰਕੇ ਕਹਿ ਰਿਹਾ ਹੈਗਾ ਕਿ ਮੈਂ ਤੁਹਾਡੇ ਸਾਹਮਣੇ ਇੱਕ ਸ਼ਖਸ ਬੈਠਾ ਜਿਹਨੂੰ ਹੋਇਆ
ਔਰ ਇੱਥੋਂ ਤੱਕ ਕਿ ਮੈਨੂੰ ਜਦੋਂ ਮੈਂ ਬਿਮਾਰ ਹੋਇਆ ਮੈਨੂੰ ਨਿਊਯਾਰਕ ਸਟੇਟ ਦਾ ਵਨ ਆਫ ਦਾ ਅਸੈਂਬਲੀਮੈਨ ਮੇਰੀ ਉਹਨਾਂ ਨਾਲ ਗੱਲ ਹੋਈ ਮੈਂ ਉਹਨੂੰ ਦੱਸਿਆ ਭਈ ਮੈਂ ਇੱਦਾਂ ਪਈ ਮੈਨੂੰ ਕੋਵਿਡ ਹੋਇਆ ਤਾਂ ਹੀ ਐਕਚੁਅਲੀ ਆਫਰਡ ਮੀ ਕਿ ਮੈਂ ਤੇਰਾ ਕੱਲ ਨੂੰ ਟੈਸਟ ਕਰਵਾ ਦਿੰਦਾ ਮੈਂ ਕਿਹਾ ਠੀਕ ਹੈ ਜੀ ਐਂਡ ਗੈਸ ਵਾਟ ਸੰਡੇ ਮੇਰੀ ਉਹਦੇ ਰਾਤ ਨੂੰ 9 ਵਜੇ ਗੱਲ ਹੋ ਰਹੀ ਆ ਮੰਡੇ ਅਰਾਊਂਡ 1 o'clock less than 12 hours after that he calls me less than 24 hours after that he calls me and he tells me कि Harpreet I'm sorry I could not get you the test क्योंकि test kits है ਜਿਹੜੀ available नहीं सी but at the same time president at the slightest of ਸ਼ੱਕ ਪਿਆ ਜਦੋਂ ਨਾ ਮਾੜਾ ਜਿਹਾ ਉਸੇ ਵੇਲੇ they took him to the hospital medical hospital or he got treated over there he got best treatment he comes out he shows off ਗੱਡੀ 'ਚ ਬੈਠ ਕੇ without even caring about ਕਿ ਜਿਹੜੇ ਡਰਾਈਵਰ ਹੈ ਜਿਹੜੀ ਮੇਰੀ ਸਿਕਿਉਰਿਟੀ ਹੈ they will get exposed ਉਸ ਤੋਂ ਬਾਅਦ ਵੋਟਾਂ ਹੈ ਜਿਹੜੀਆਂ ਨਹੀਂ ਜੀ ਆ ਕੇ ਪਾਓ ਤੁਸੀਂ whereas ਡੈਮੋਕ੍ਰੈਟਿਕ ਹੈ ਜਿਹੜਾ ਹੈਗਾ ਜੋ ਬਾਈਡਨ ਔਰ ਉਸ ਦੇ ਨਾਲ ਦੇ ਜਿੰਨੇ ਵੀ ਸੀ ਉਹ ਕਹਿੰਦੇ ਸੀ ਵੀ ਵੋਟਾਂ ਜਿਹੜੀਆਂ ਬਾਏ ਮੇਲ ਪਾਓ ਤੁਸੀਂ you do not need to expose yourself ਰੈਲੀਜ਼ ਕੀਤੀਆਂ ਰੈਲੀਜ਼ ਦੇ ਵਿੱਚ ਬੰਦੇ ਬਿਮਾਰ ਹੋਏ ਆ even one of the African American gentleman ਜੋ ਕਿ who ran actually to be the president of the United States in the primary same primary ਜਿਹਦੇ ਵਿੱਚ ਡੋਨਲਡ ਟਰੰਪ ਸੀਗੇ ਸੀ he got sick from COVID and he died and he got sick in that rally he was sitting without mask and everything even though ਉਹ ਖੁਦ ਡਾਕਟਰ ਸੀ but I have no idea what was going through his mind when he did that and he's gone he's dead literally I'm talking about his name was Kane Michael Kane he was the one of the presidential candidate and he's dead ਹੁਣ ਅੱਜ ਦੀ ਡੇਟ 'ਚ ਕੀ ਹੋ ਰਿਹਾ ਹੈਗਾ ਕਿ more than 100,000 a day up to 140,000 people a day are being diagnosed with COVID ਔਰ ਇਮੀਡੀਏਟਲੀ ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ ਨਹੀਂ ਪਤਾ ਲੱਗਦੀਆਂ ਹੁੰਦੀਆਂ ਉਹ ਕੁਝ ਚੀਜ਼ਾਂ ਥੋੜੇ ਚਿਰ ਬਾਅਦ ਪਤਾ ਲੱਗਦੀਆਂ ਸਾਨੂੰ ਇਹ ਪਤਾ ਲੱਗਣਾ ਹੈਗਾ ਆ ਕਿ these are the people ਜਿਨ੍ਹਾਂ ਨੇ ਅਟੈਂਡ ਕੀਤੀਆਂ ਸੀਗੀਆਂ ਸੀ ਆਪਣੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀਆਂ ਜਿਹੜੇ whatever he was holding those rallies they attended those rallies ਔਰ ਉਸ ਤੋਂ ਬਾਅਦ ਜਦ ਵੋਟਾਂ ਪਾਈਆਂ these were the people majority of the people ਜਿਨ੍ਹਾਂ ਨੇ ਮਾਸਕ ਵਗੈਰਾ ਨਹੀਂ ਪਾਏ ਔਰ CDC ਆ ਜਿਹੜੀ ਇਮੀਡੀਏਟਲੀ ਜਦੋਂ ਡੋਨਲਡ ਟਰੰਪ ਤੇ ਜੋ ਬਾਈਡਨ ਦਾ ਜਿਹੜਾ ਡਿਸੀਜਨ ਹੋਇਆ ਹੈਗਾ ਆ CDC revised its outstanding instructions ਔਰ ਉਹਦੇ ਵਿੱਚ ਉਹਨਾਂ ਨੇ ਇੱਕ ਚੀਜ਼ ਮੈਂਸ਼ਨ ਕੀਤੀ ਆ ਕਿ ਜਿਹੜਾ ਮਾਸਕ ਹੈਗਾ ਆ it is so good not only ਪਈ ਜਿਹੜੇ ਬੰਦੇ ਨੇ ਪਾਇਆ ਉਹਨੂੰ ਇਹ ਪ੍ਰੋਟੈਕਟ ਕਰਦਾ from the others but also ਜੇ ਤੁਸੀਂ ਪਾਇਆ ਤੁਸੀਂ ਬਿਮਾਰ ਹੋ ਤਾਂ ਤੁਹਾਡੇ ਨਾਲ ਜਿਹੜਾ ਆ ਤੁਹਾਡੇ ਕੋਲੋਂ ਦੂਜੇ ਬੰਦੇ ਦੇ ਬਿਮਾਰ ਹੋਣ ਦੇ ਚਾਂਸਸ ਘਟਦੇ ਆ ਬਿਕਾਜ਼ ਆਫ ਦਾ ਮਾਸਕ ਕਿਉਂ ਉਹਦੇ ਨਾਲ ਤੁਹਾਡੀ ਜਿਹੜੀ ਹੈਗੀ ਆ ਏਅਰ ਦੇ ਵਿੱਚ ਜਿਹੜੇ ਤੁਸੀਂ ਕੀਟਾਣੂ ਛੱਡਣੇ ਹੈਗੇ ਆ ਤੁਹਾਡੇ ਮੂੰਹ 'ਚ ਹੁਣ ਮੈਂ ਗੱਲ ਕਰ ਰਿਹਾ ਹਵਾ ਜਾ ਰਹੀ ਹੈਗੀ ਆ ਇਟਸ ਅ ਨਾਰਮਲ ਪ੍ਰੋਸੀਜਰ ਸਾਹ ਲੈ ਰਹੇ ਆ ਨੱਕ ਦੇ ਵਿੱਚੋਂ ਹਵਾ ਆ ਰਹੀ ਜਾ ਰਹੀ ਆ ਉਹਦੇ ਨਾਲ ਜਿਹੜੇ ਜਰਮਸ ਆ ਦੇ ਗੋ ਇਨ ਐਂਡ ਆਊਟ ਔਰ ਉਹ ਜਰਮਸ ਆ ਜਿਹੜੇ ਦੇ ਕ੍ਰੀਏਟ ਦ ਐਟਮੋਸਫੀਅਰ ਅਰਾਊਂਡ ਯੂ up to 6 feet minimum it could be up to 12 feet ਕਿ ਕੀਟਾਣੂ ਆ ਜਿਹੜੇ ਇੰਨੇ ਏਰੀਆ ਦੇ ਵਿੱਚ ਜੇ ਤੁਸੀਂ ਹੈਗੇ ਹੋ ਉਹ ਸਰਵਾਈਵ ਕਰ ਜਾਂਦੇ ਆ ਐਂਡ ਦੈਨ ਦੇ ਮੇਕ ਯੂ sick to the person ਜਿਹੜਾ ਵੀ ਬੰਦਾ ਉਹਨਾਂ ਨੂੰ ਬਰੀਥ ਕਰਦਾ ਹੈਗਾ ਸੋ ਅੱਜ ਦੀ ਡੇਟ ਦੇ ਵਿੱਚ ਜਿਹੜਾ ਸਿਨੈਰੀਓ ਹੈਗਾ ਆ ਉਹ ਇਹ ਆ ਕਿ ਅਮਰੀਕਾ ਇਜ਼ ਦਾ ਓਨਲੀ ਐਡਵਾਂਸਡ ਕੰਟਰੀ ਜਿੱਥੇ ਕਿ ਪਰ ਕੈਪੀਟਾ ਨੰਬਰ ਆਫ ਪੀਪਲ ਸਿਕ ਹੈ ਜਿਹੜੇ ਦੇ ਆਰ ਮੋਰ the number of people who died from COVID they are more ਔਰ ਕੁਛ ਇੱਕ ਜਿਹਨਾਂ ਨੂੰ ਰੈੱਡ ਸਟੇਟ ਇੱਥੇ ਕਿਹਾ ਜਾਂਦਾ ਹੈਗਾ ਜਿਹਨਾਂ ਦੇ ਵਿੱਚ ਰਿਪਬਲਿਕਨ ਦੇ are in majority those states are actually literally those states are the states ਜਿਨ੍ਹਾਂ ਦੇ ਕੋਲ ਨਾ ਇਸ ਵੇਲੇ ਮੈਡੀਕਲ ਇਕਵਿਪਮੈਂਟ ਹੈ ਜਿਹੜਾ it's not enough or they are actually begging or asking the other states ਜਿਨ੍ਹਾਂ ਦੇ ਕੋਲ ਨੰਬਰਸ ਵਗੈਰਾ ਜਿਹਨਾਂ ਦੇ ਡਾਊਨ ਹੈਗੇ ਘੱਟ ਹੈਗੇ ਆ ਉਹਨਾਂ ਨੂੰ to provide them whatever supplies they have or everything so overall ਜਿਹੜਾ ਕਹਿਣ ਦਾ ਮਤਲਬ ਇਹ ਆ ਕਿ scenario right now is not good
Dr. Fauci and other people who were, really the brains behind the whole thing, the COVID ਕਿੱਦਾਂ ਇਹਨੂੰ control ਕੀਤਾ ਜਾ ਸਕਦਾ, they had been telling from day one that there is going to be a second wave. And the second wave actually, ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਜੇ ਅਸੀਂ properly ਨਾ control ਕੀਤਾ, second wave is going to be worse than the first wave. ਹਾਂ, ਫਰਕ ਇਹ ਜ਼ਰੂਰ ਪੈ ਰਿਹਾ ਹੈਗਾ ਕਿ ਕੰਪੈरेटिवली ਨੰਬਰ ਆਫ ਡੈਥਸ ਘਟਿਆ। ਉਹਦਾ ਕਾਰਨ ਇਹ ਹੈ ਕਿ ਐਟਲੀਸਟ देयर इज सम अंडरस्टैंडिंग within the medical circles ਕਿ how to protect yourself professionally and also professionally and also at the same time ਜਦ ਤੁਸੀਂ ਟ੍ਰੀਟਮੈਂਟ ਕਰਨੀ ਹੈ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ, ਕਿਹੜੀਆਂ ਨਹੀਂ ਰੱਖਣਾ, ਕਿਉਂਕਿ ਪਹਿਲਾਂ ਤਾਂ ਇਹੀ ਨਹੀਂ ਸੀ ਪਤਾ ਵੀ ਹੋ ਕੀ ਰਿਹਾ, ਕੀ ਕਰਨਾ ਕੀ ਨਹੀਂ ਕਰਨਾ। nobody had any idea on that. So before I go for the break, there is something which I want to say here ਜਿਹੜੇ program watch ਕਰ ਰਹੇ ਹੈਗੇ ਉਹਨਾਂ ਵਾਸਤੇ। okay, this is your life, this is your family's thing. ਤੁਹਾਡਾ wife, ਤੁਹਾਡੇ ਬੱਚੇ, ਤੁਹਾਡੇ parents, those the immediate family, ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈਗਾ ਆ ਕਿ you should not be, ਜੇ ਕੋਈ ਬੰਦਾ ਬਾਹਰ ਜਾਂਦਾ ਨਾ when he comes back, he or she should be, ਪਹਿਲੀ ਗੱਲ ਕੱਪੜੇ ਆ ਜਿਹੜੇ laundry ਸਿੱਟੋ, ਨਹਾ ਕੇ ਫਿਰ ਫੈਮਿਲੀ ਦੇ ਵਿੱਚ ਬੈਠਣਾ। and when you sit, do not sit too close to each other, number one. number two, ਜਿਹੜੇ ਬਾਥਰੂਮ ਆ they should be properly ventilated. ਸਰਦੀਆਂ ਆ ਰਹੀਆਂ, always keep a window a little bit open ਤਾਂ ਕਿ ਜਿਹੜਾ ਹੈਗਾ ਆ ਆਪਣਾ 에ਅਰ ਸਰਕੂਲੇਸ਼ਨ ਹੈ ਜਿਹੜੀ ਥੋੜੀ ਬਹੁਤ ਹੁੰਦੀ ਰਹੇ। ਠੰਡ ਦੇ ਵਿੱਚ ਇਸ ਕੋਈ ਸ਼ੱਕ ਨਹੀਂ ਹੈਗਾ ਤੁਹਾਡਾ ਜਿਹੜਾ ਹੀਟ ਦਾ ਬਿੱਲ ਹੈ ਵਧੂਗਾ, ਬਟ there is nothing more important than your health. so health ਨੂੰ ਮੱਦੇਨਜ਼ਰ ਰੱਖਦੇ ਹੋਏ those are the precautions which you need to take. ਔਰ ਖੁਦਾ ਨਾ ਖਾਸਤਾ ਜੇ ਤੁਹਾਡੀ ਫੈਮਿਲੀ ਦੇ ਵਿੱਚ ਕੋਈ ਬਿਮਾਰ ਹੋ ਜਾਂਦਾ ਆ ਤਾਂ ਉਹਦੇ ਵਾਸਤੇ ਨਿਊਯਾਰਕ ਸਿਟੀ ਹੈਜ਼ ਸਪੈਸ਼ਲ ਅਰੇਂਜਮੈਂਟਸ। ਬਾਕੀ ਸਿਟੀਆਂ ਦਾ ਮੈਨੂੰ ਬਹੁਤਾ ਨਹੀਂ ਅਜੇ ਪਤਾ ਹੈਗਾ ਹੈ, ਬਟ ਆਮ ਗੋਇੰਗ ਟੂ ਟਾਕ ਅਬਾਊਟ ਨਿਊਯਾਰਕ ਸਿਟੀ ਦਾ ਅਰੇਂਜਮੈਂਟ ਕੀ ਹੈਗਾ ਆ after the break, so that we can understand not only the virus but then the effects of this virus and why. I'm just trying to make some sense out of this whole nonsensical thing which is happening because of the virus, which elections, the election ਦੇ ਉੱਤੇ ਜਿਹੜਾ ਇਸ ਵੇਲੇ ਸਾਰਾ ਕੁਝ ਹੋ ਰਿਹਾ ਹੈਗਾ। so we are going to talk all of that, those things right after the break. ਟਰੱਕ ਡਰਾਈਵਰ ਵੀਰਾਂ ਦੀ ਭਰੋਸੇਮੰਦ ਅਰਲਿੰਗਟਨ ਫਿਊਲ ਸਟਾਪ ਇੰਟਰਸਟੇਟ 5 ਦੇ ਐਗਜ਼ਿਟ 208 ਅਰਲਿੰਗਟਨ ਵਾਸ਼ਿੰਗਟਨ ਸਟੇਟ ਅਤੇ ਕੈਲੀਫੋਰਨੀਆ ਵਿੱਚ ਲਾਸਟ ਹਿਲ ਟਰੈਵਲ ਸੈਂਟਰ ਰੂਟ 46 ਅਤੇ I-5 ਅਲੋਮਾ ਸਟਰੀਟ ਉੱਤੇ ਸਸਤਾ ਡੀਜ਼ਲ ਅਤੇ ਭਰੋਸੇਮੰਦ ਸਰਵਿਸ। ਔਖੇ ਸਮੇਂ ਤੇ ਆਪਣੇ ਡਰਾਈਵਰ ਭਰਾਵਾਂ ਦੇ ਨਾਲ ਮਦਦ ਲਈ ਖੜੇ ਹਾਂ। ਹਰ ਵੇਲੇ ਗੁੜ ਦੀ ਬਣਾਈ ਹੋਈ ਤਾਜ਼ੀ ਚਾਹ ਦਾ ਲੰਗਰ। ਵਧੇਰੇ ਜਾਣਕਾਰੀ ਲਈ ਬਲਵੀਰ ਸਿੰਘ ਉਸਮਾਨਪੁਰ ਨੂੰ ਕਾਲ ਕਰੋ। ਪੂਰੇ ਅਮਰੀਕਾ ਵਿੱਚ ਕਿਸੇ ਵੀ ਤਰ੍ਹਾਂ ਦੇ ਟਰੱਕ, ਟ੍ਰੇਲਰਸ, ਫਲੈਟਬੈਡ, ਰੈਫਰੀਜਰੇਟਰ ਐਂਡ ਡਰਾਈਵ ਵੈਨ, ਟਰੈਕਟਰ ਆਦਿ ਸੇਵਾਵਾਂ ਵਾਸਤੇ ਕਾਲ ਟ੍ਰੇਲਰ ਐਂਡ ਲੀਜ਼ਿੰਗ ਕੰਪਨੀ ਨਾਲ ਸੰਪਰਕ ਕਰੋ। ਕਾਲ ਟ੍ਰੇਲਰ ਕੋਲ 2018, 19 ਅਤੇ 20 ਦੇ ਘੱਟ ਮਾਈਲੇਜ ਵਾਲੇ ਟਰੱਕ ਖਰੀਦਣ ਵਾਸਤੇ ਉਪਲਬਧ ਹਨ। ਕਾਲ ਟ੍ਰੇਲਰ ਕੋਲ ਵੈਨਗਾਰਡ ਦੀ ਪੂਰੇ ਕੈਲੀਫੋਰਨੀਆ ਦੀ ਡੀਲਰਸ਼ਿਪ ਹੈ। ਅਸੀਂ ਸਾਰੇ ਅਮਰੀਕਾ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਾਂ। ਕਾਲ ਟ੍ਰੇਲਰ ਕੋਲ ਇਨ ਹਾਊਸ ਫਾਈਨੈਂਸਿੰਗ ਦੀ ਸੁਵਿਧਾ ਵੀ ਹੈ ਉਪਲਬਧ। ਵਧੇਰੀ ਜਾਣਕਾਰੀ ਲਈ ਧਰਮਿੰਦਰ ਰੰਧਾਵਾ ਨੂੰ 9093515220 ਅਤੇ 9092407234 ਅਤੇ ਸਿਕੰਦਰ ਸਿੰਘ ਰੰਧਾਵਾ ਨੂੰ 9092407272 ਤੇ ਸੰਪਰਕ ਕਰੋ। ਤੁਸੀਂ ਹੇਠ ਲਿਖੇ ਪਤੇ ਤੇ ਉੱਤੇ ਵੀ ਸੰਪਰਕ ਕਰ ਸਕਦੇ ਹੋ।
ਈਸਟ ਕੋਸਟ ਦੀ ਸ਼ਾਨਦਾਰ ਟਰੱਕਿੰਗ ਕੰਪਨੀ ਟਿੱਬੀ ਐਕਸਪ੍ਰੈਸ ਇੰਕ ਨਿਊ ਜਰਸੀ, ਪੈਂਸਿਲਵੇਨੀਆ, ਓਹਾਈਓ, ਇੰਡੀਆਨਾ, ਕੰਟਕੀ ਵਾਸਤੇ ਪੱਕੇ ਅਤੇ ਬੈਂਕ ਐਂਡ ਫੋਰਥ ਲੋਡ ਡੈਡੀਕੇਟਡ ਰਨ ਐਂਡ ਹੁਕਅਪ ਡ੍ਰੌਪ ਦੀ ਸੁਵਿਧਾ। ਨਵੇਂ ਟਰੱਕ ਅਤੇ ਡਰਾਈਵਰਾਂ ਨੂੰ ਵਧੀਆ ਰੇਟ। 6 ਮਹੀਨੇ ਬਾਅਦ ਡਰਾਈਵਰ ਭਰਾਵਾਂ ਨੂੰ ਬੋਨਸ। ਸਵੇਰ ਤੋਂ ਸ਼ਾਮ ਤੱਕ ਲੋਕਲ ਕੰਮ ਕਰਨ ਵਾਲੇ ਡਰਾਈਵਰਾਂ ਵੀਰਾਂ ਨੂੰ $25 ਪ੍ਰਤੀ ਘੰਟਾ। ਨਿਊ ਜਰਸੀ, ਪੈਂਸਿਲਵੇਨੀਆ, ਓਹਾਈਓ, ਇੰਡੀਆਨਾ, ਕੰਟਕੀ ਵਾਸਤੇ ਲੋਕਲ ਕੰਮ ਲਈ ਡਰਾਈਵਰ ਵੀਰ ਸੰਪਰਕ ਕਰੋ। ਕਾਲ ਹੈਪੀ ਟਿੱਬੀ 6099474777। ਇੰਡੀਅਨ, ਪਾਕਿਸਤਾਨੀ ਤੇ ਬੰਗਲਾਦੇਸ਼ੀ ਗਰੋਸਰੀ ਦਾ ਸਭ ਤੋਂ ਵੱਡਾ ਸਸਤਾ ਭੰਡਾਰ, ਆਪਣਾ ਬਾਜ਼ਾਰ, ਕੈਸ਼ ਐਂਡ ਕੈਰੀ। ਭਾਰਤੀਆਂ ਦੇ ਗੜ ਐਡੀਸਨ ਵਿਖੇ ਤਾਜ਼ਾ ਸਬਜ਼ੀਆਂ ਤੇ ਗਰੋਸਰੀ ਤੋਂ ਇਲਾਵਾ ਹਰ ਵੇਲੇ ਨਾਲੋਂ ਨਾਲ ਰੋਟੀ, ਤਰ੍ਹਾਂ ਤਰ੍ਹਾਂ ਦੇ ਪਰੌਂਠੇ, ਸਮੋਸੇ, ਜਲੇਬੀਆਂ ਤੇ ਭਾਰਤੀਆਂ ਦੇ ਗਰਮਾ ਗਰਮ ਤਾਜ਼ਾ ਪਕਵਾਨ ਵੀ ਉਪਲਬਧ। ਨਿਊ ਜਰਸੀ ਦੇ ਜਰਸੀ ਸਿਟੀ ਵਿੱਚ ਸਭ ਸਹੂਲਤਾਂ। ਡੇਟਨ ਅਤੇ ਪੈਂਸਿਲਵੇਨੀਆ ਦੇ ਬੈਂਸਲਮ ਦੇ ਆਪਣਾ ਬਾਜ਼ਾਰ, ਕੈਸ਼ ਐਂਡ ਕੈਰੀ ਦੇ ਸਟੋਰ ਦੀ ਬਿਹਤਰੀਨ ਸਰਵਿਸ ਦਾ ਆਨੰਦ ਮਾਣੋ। 1700 ਔਕਟਰੀ ਰੋਡ, ਐਡੀਸਨ, NJ 08820 2975 John F. Kennedy Boulevard, Jersey City, NJ 07306 2631 Street Road, Baslam, PA 19020। ਬ੍ਰਾਊਨਸਟਾਊਨ, ਮਿਸ਼ੀਗਨ, ਮਿਡਵੈਸਟ ਦੀ ਨਾਮੀ ਟਰਾਂਸਪੋਰਟ ਕੰਪਨੀ ਸੰਧੂ ਟਰਾਂਸਪੋਰਟ ਕੰਪਨੀ ਮਿਡਵੈਸਟ ਟੂ ਨਾਰਥ ਈਸਟ, ਨਿਊਯਾਰਕ, ਮੈਰੀਲੈਂਡ, ਪੈਂਸਿਲਵੇਨੀਆ, ਨਿਊ ਜਰਸੀ ਅਤੇ ਟੈਕਸਸ, ਓਕਲਾਹੋਮਾ ਅਤੇ ਪੈਸੀਫਿਕ ਦੇ ਹਰ ਤਰ੍ਹਾਂ ਦੇ ਡਰਾਈ ਅਤੇ ਰੈਫਰੀਜਰੇਟਰ ਵਾਲੇ ਲੋਡ। ਮਿਸ਼ੀਗਨ ਟੂ ਇੰਡੀਅਨ ਐਪਲਸ ਲੋਕਲ ਲੋਡ ਵੱਡੀ ਗਿਣਤੀ ਵਿੱਚ। ਓਨ ਆਪਰੇਟਰ ਅਤੇ ਡਰਾਈਵਰ ਵੀਰ ਸੰਪਰਕ ਕਰਨ। ਡਰਾਈਵਰ ਵੀਰਾਂ ਲਈ ਸਾਈਨ ਇਨ ਬੋਨਸ। ਕਾਲ ਜੀ ਸੰਧੂ 7349312313 7346204900। 2201 ਸਾਊਥ ਯੂਨੀਅਨ ਵਿਲੇਜ, ਬੇਕਰਸਫੀਲਡ, ਕੈਲੀਫੋਰਨੀਆ ਵਿਖੇ ਪੰਜਾਬੀ ਭਰਾਵਾਂ ਦਾ ਮਨਪਾਉਂਦਾ ਫਿਊਲ ਨੰਬਰ 1 ਸਟਾਪ ਅਤੇ ਯੂਨੀਅਨ ਵਿਲੇਜ ਵੈਰਾਈਟੀ ਅਤੇ ਤਾਜ਼ੇ ਖਾਣੇ ਦਾ ਭੰਡਾਰ, ਜਿੱਥੇ ਟਰੱਕਾਂ ਵਾਲੇ ਵੀਰਾਂ ਨੂੰ ਸਸਤੇ ਰੇਟਾਂ ਤੇ ਡੀਜ਼ਲ ਅਤੇ ਖਾਣ ਪੀਣ ਦੀ ਹਰ ਤਰ੍ਹਾਂ ਦੀ ਸਹੂਲਤ, ਜਿੱਥੇ ਇੰਡੀਅਨ, ਸਪੈਨਿਸ਼ ਤੇ ਵੱਖ-ਵੱਖ ਕਿਸਮਾਂ ਦੇ ਤਾਜ਼ੇ ਫੂਡਸ ਦੀ ਸੁਵਿਧਾ। ਇੱਕ ਵਾਰ ਬ੍ਰੇਕਾਂ ਮਾਰੋ, ਫੇਰ ਬ੍ਰੇਕਾਂ ਆਪਣੇ ਆਪ ਹੀ ਲੱਗਦੀਆਂ ਰਹਿਣਗੀਆਂ। ਸਾਨੂੰ ਅਜ਼ਮਾਓ। ਵਧੇਰੇ ਜਾਣਕਾਰੀ ਲਈ ਸੁੱਖੀ ਘੁੰਮਣ ਤੇ ਜੇ ਘੁੰਮਣ ਨੂੰ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ। 661 304 7500 661 885 8858। ਭਗਤੀ ਦਾ ਘਰ ਅਤੇ ਸਿੱਖੀ ਦਾ ਵਿਹੜਾ ਗੁਰਦੁਆਰਾ ਸੰਤ ਸਾਗਰ, ਜੋ ਅੰਮ੍ਰਿਤਸਰ ਤੋਂ ਧਾਰਮਿਕ ਅਤੇ ਵਿਦਿਆ ਵੰਡਣ ਦੇ ਸੁਪਨੇ ਨਾਲ ਨਿਊਯਾਰਕ ਦੇ ਗੁਰੂ ਘਰ ਤੋਂ ਸਿੱਖੀ ਦੇ ਪ੍ਰਚਾਰ ਵਾਸਤੇ ਕੈਲੀਫੋਰਨੀਆ ਦੇ ਸੈਕਰਾਮੈਂਟੋ ਵਿੱਚ ਵੀ ਕੌਮ ਨੂੰ ਸਿੱਖੀ ਨਾਲ ਜੋੜਨ ਲਈ ਸੇਧ ਦੇ ਰਿਹਾ। ਗੁਰੂ ਘਰ ਦੇ ਉਪਰਾਲਿਆਂ, ਅੰਮ੍ਰਿਤਸਰ ਦੇ ਵਿਦਿਆ ਕੇਂਦਰ ਅਤੇ ਸੈਕਰਾਮੈਂਟੋ ਦੇ ਗੁਰੂ ਘਰ ਨਾਲ ਜੁੜਨ ਵਾਸਤੇ ਭਾਈ ਸੱਜਣ ਸਿੰਘ, ਸਾਬਕਾ ਹਜ਼ੂਰੀ ਰਾਗੀ ਦਰਬਾਰ ਸਾਹਿਬ ਅਤੇ ਸੈਕਰਾਮੈਂਟੋ ਵਿੱਚ ਭਾਈ ਨਰਿੰਦਰ ਸਿੰਘ ਹੁੰਦਲ ਨਾਲ ਸੰਪਰਕ ਕਰਨ ਲਈ ਹੇਠ ਲਿਖੇ ਨੰਬਰਾਂ ਤੇ ਕਾਲ ਕਰੋ। ਵੈਲਕਮ ਬੈਕ ਟੂ ਅਮਰੀਕਨ ਪੋਲਿਟਿਕਸ ਵਿਦ ਹਰਪ੍ਰੀਤ ਸਿੰਘ ਤੂਰ। ਆਪਾਂ ਗੱਲ ਕਰ ਰਹੇ ਸੀ ਕਿ ਨਿਊਯਾਰਕ ਸਿਟੀ ਦੇ ਵਿੱਚ ਜੇ ਕੋਈ ਬਿਮਾਰ ਹੁੰਦਾ, ਨਿਊਯਾਰਕ ਸਿਟੀ ਵਾਲਿਆਂ ਨੇ ਇੱਕ ਕੋਵਿਡ ਟੈਸਕ ਹੈ ਜਿਹੜੀ ਉਹ ਸੈੱਟ ਕੀਤੀ ਆ। ਲੈਟ ਅਸ ਸੇ ਕਿ ਤੁਸੀਂ husband, wife with one kid, you are living in one bedroom apartment। ਉਹਨਾਂ ਵਿੱਚੋਂ ਇੱਕ ਬੰਦਾ ਜਿਹੜਾ ਹੀ ਗੈਟਸ ਟੈਸਟਡ ਪੋਜ਼ਿਟਿਵ। ਹੁਣ ਉਹਦੇ ਨਾਲ ਜਿਹੜਾ ਆ ਦੂਜੇ ਜਿਹੜੇ 2 ਮੈਂਬਰ ਹੈਗੇ ਆ ਜਾਂ 3 ਹੈਗੇ ਜਾਂ ਇੱਕ ਹੋਰ ਮੈਂਬਰ ਆ, ਉਹਨਾਂ ਦੇ ਚਾਂਸਸ ਆਰ ਟੂ ਗੈਟ ਸਿਕ ਅਗੇਨ। ਠੀਕ ਹੈ। ਸੋ ਨਿਊਯਾਰਕ ਸਿਟੀ ਵਾਲਿਆਂ ਨੇ ਕੀ ਕੀਤਾ ਹੈਗਾ, ਦੇ ਹੈਵ ਦਿਸ ਕੋਵਿਡ ਟਾਸਕ ਫੋਰਸ। ਉਹ ਕੀ ਕਰਦੇ ਆ, ਤੁਸੀਂ ਉਹਨਾਂ ਨੂੰ ਕਾਲ ਕਰੋ, ਉਹ ਤੁਹਾਨੂੰ ਐਂਬੂਲੈਂਸ ਭੇਜਣਗੇ। ਐਂਬੂਲੈਂਸ ਭੇਜ ਕੇ ਦੇ ਵਿਲ ਪਿਕ ਯੂ ਅਪ। ਜਿਹੜਾ ਬਿਮਾਰ ਬੰਦਾ ਹੈਗਾ ਆ, ਦੇ ਕਮ ਐਂਡ ਫੁਲੀ ਪ੍ਰੀਪੇਅਰਡ ਵਿਦ ਐਵਰੀਥਿੰਗ। ਤੁਹਾਡੀ ਬੋਲੀ ਦੇ ਵਿੱਚ ਉਹ ਤੁਹਾਡੀ ਹੈਲਪ ਕਰਨਗੇ ਇਨ ਯੂਅਰ ਲੈਂਗੁਏਜ, ਵਿਚ ਮੀਨਸ ਕਿ ਪੰਜਾਬੀ ਦੇ ਵਿੱਚ ਤੁਹਾਨੂੰ ਲੋੜ ਹੈ ਪੰਜਾਬੀ, ਹਿੰਦੀ, ਉਰਦੂ, ਗੁਜਰਾਤੀ, ਬੇਸਿਕਲੀ
ਜਿਹੜੀਆਂ ਲੈਂਗੁਏਜਸ ਹੈਗੀਆਂ। ਤੁਹਾਨੂੰ ਉਹ ਜਿੱਥੇ ਲਿਜਾਂਦੇ ਆ, ਜਿਹੜਾ ਇਟਸ ਏ ਹੋਟਲ, ਉਹਦੇ ਵਿੱਚ ਇਟ ਇਜ਼ ਫੁਲੀ ਇਕੁਇਪਡ। ਤੁਹਾਨੂੰ ਜਿਹੜਾ ਉਹਨੇ ਕਮਰਾ ਦੇਣਾ, ਉਹਦੇ 'ਚ TV ਹੈਗਾ ਆ, ਉਹਦੇ ਵਿੱਚ ਦੇ ਹੈਵ ਆਲ ਦ ਫੈਸਿਲਿਟੀਜ਼। ਡਾਕਟਰ ਤੁਹਾਨੂੰ ਉੱਥੇ ਚੈੱਕ ਕਰੂਗਾ, ਔਰ ਤੁਹਾਨੂੰ ਉਹ ਘਰੋਂ ਲੈ ਜਾਣਗੇ, ਔਰ ਜਿੱਦਣ ਤੁਸੀਂ ਠੀਕ ਹੋ ਜਾਓਗੇ ਉਹ ਤੋਂ ਬਾਅਦ ਤੁਹਾਨੂੰ ਘਰ ਉਹ ਡ੍ਰੌਪ ਕਰਨਗੇ ਰਾਈਟ ਇਨ ਫਰੰਟ ਆਫ ਯੂਰ ਹਾਊਸ। ਔਰ ਉਸਦੇ ਨਾਲ ਨਾਲ ਹੀ ਜਿਹੜਾ ਘਰ ਫੈਮਿਲੀ ਦੇ ਬਾਕੀ ਮੈਂਬਰ ਹੈਗੇ ਆ, ਉਹਨਾਂ ਵਾਸਤੇ what kind of precaution they need to take, they will talk about that, they will tell you। ਤੁਸੀਂ ਉਹਨਾਂ ਚੀਜ਼ਾਂ ਨੂੰ, ਉਹ ਜਿਹੜੇ ਰਿਸੋਰਸਿਸ ਆ ਸਿਟੀ ਦੇ, ਉਹ ਯੂਜ਼ ਕਰ ਸਕਦੇ ਹੋ। ਆਪਣੇ ਨਾ ਕਈ ਵਾਰੀ ਗੱਲ ਚੱਲਦੀ ਹੁੰਦੀ ਆ, ਆਪਣੇ ਬੰਦੇ ਕਹਿੰਦੇ ਜੀ ਟੈਕਸ ਬ੍ਰੇਕ, ਟੈਕਸ ਬ੍ਰੇਕ, ਟੈਕਸ ਬ੍ਰੇਕ। ਔਰ ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਵੀ ਯਾਰ, ਜਿਹੜਾ ਬੰਦਾ ਕੰਮ ਕਰਦਾ ਹੈ, ਐਵਰੀਬਾਡੀ ਵਾਂਟਸ ਟੂ ਹੈਵ ਰੀਅਲੀ ਗੁੱਡ ਇਨਕਮ। ਟੈਕਸ ਆ ਜਿਹੜਾ ਉਹ ਘੱਟ ਹੋਣਾ ਚਾਹੀਦਾ, ਬਟ ਐਟ ਦਾ ਸੇਮ ਟਾਈਮ ਜੇ ਅਸੀਂ ਸਰਵਿਸਿਜ਼ ਪ੍ਰੋਪਰ ਲੈਣੀਆਂ ਤਾਂ ਉਹ ਸਰਵਿਸਿਜ਼ ਜਿਹੜੀਆਂ ਹੈਗੀਆਂ, ਉਹ ਦੇ ਹੈਵ ਟੂ ਸਪੈਂਡ ਦਾ ਮਨੀ। ਜਿਹੜੀ ਉਹ ਮਨੀ ਉਹ ਕਿੱਥੋਂ ਆਉਣੀ ਹੈਗੀ ਹੈ? You just cannot print the money and walk your way out of the debt. Okay? So yes, New York City has one of the highest taxes, but at the same time I personally believe that New York City has the best medical services. And also let's not forget कि दुनिया ਦੇ ਜਿਹੜੇ top ਦੇ hospitals ਹੈਗੇ ਆ, ਉਹਨਾਂ ਵਿੱਚੋਂ ਜਿਹੜੇ majority of the hospital they are located within New York City. ਠੀਕ ਹੈ ਜੀ। Having said that, ਹੁਣ ਗੱਲ ਆ ਜਾਂਦੀ ਹੈਗੀ ਆ ਵੀ ਜਿਹੜੀ ਇਹ ਗੱਲ ਕਰਦੇ ਆ ਵੋਟਰ ਫਰਾਡ ਵਗੈਰਾ ਦੀ, ਵੀ ਜੀ ਵੋਟਰ ਫਰਾਡ ਹੋਇਆ ਤੇ ਸੰਦਾ। So let us analyze that. Voter fraud, what is voter fraud? Voter fraud actually ਹੁੰਦਾ ਆ ਵੀ ਮੇਰੀ ਵੋਟ ਹੈ ਜਿਹੜੀ ਜੇ ਕੋਈ ਹੋਰ ਪਾ ਜਾਂਦਾ, ਜਾਂ ਕੋਈ ਮਰਿਆ ਬੰਦਾ ਉਹਦੀ ਵੋਟ ਪਾਈ ਜਾਂਦੀ ਹੈ, ਜਾਂ ਮੈਂ ਆਊਟ ਆਫ ਸਟੇਟ ਮੂਵ ਕਰ ਗਿਆ ਤਾਂ ਮੇਰੀ ਵੋਟ ਹੈ ਜਿਹੜੀ ਭੁਗਤਾਨ ਆਉਂਦੀ ਹੈ। ਮੈਂ ਸ਼ੋਅ ਦੇ ਉੱਤੇ ਪਿਛਲੇ ਸ਼ੋਅ ਦੇ ਉੱਤੇ ਐਕਸਪਲੇਨ ਕੀਤਾ ਸੀ ਕਿ ਪ੍ਰੋਸੈਸ ਕੀ ਆ ਵੋਟਿੰਗ ਦੇ। ਸੋ ਦੇਰ ਇਜ਼ ਨੋ ਚਾਂਸ ਕਿ ਵੋਟਰ ਫਰਾਡ ਹੋ ਸਕਦਾ, ਪਹਿਲੀ ਗੱਲ। ਦੂਜੀ ਗੱਲ, ਜੇ ਵਾਕਈ ਵੋਟਰ ਫਰਾਡ ਹੋਇਆ ਤਾਂ ਹਾਊ ਕਮ ਪੇ ਤੁਹਾਡੀਆਂ ਜਿਹੜੀਆਂ ਆ ਸੀਟਾਂ ਜਿਹੜੀਆਂ ਹਾਊਸ ਦੀਆਂ ਉਹ ਪਹਿਲਾਂ ਨਾਲੋਂ ਵੱਧ ਹੋ ਗਈਆਂ? My third question, President Trump took more votes in 2020 than in 2016. 2020 ਦੇ ਵਿੱਚ ਡੋਨਲਡ ਟਰੰਪ ਨੂੰ 2016 ਨਾਲੋਂ ਵੱਧ ਵੋਟਾਂ ਪਈਆਂ। ਜੇ ਵੋਟਰ ਫਰਾਡ ਹੋਇਆ, how come he got more votes as compared to what he got in 2016? So, logically ਕੋਈ ਤਾਂ ਲਿੰਕ ਬਣਨਾ ਚਾਹੀਦਾ, ਕਿਤੇ ਤਾਂ ਹੋਣਾ ਚਾਹੀਦਾ ਨਾ ਭਾਈ, this is what it is। ਔਰ ਜਿਹੜੇ ਆਪਣੀਆਂ ਸਮ ਆਫ ਜਿਹੜੀਆਂ ਸਟੇਟਾਂ ਦੇ ਵਿੱਚ ਪੈਨਸਿਲਵੇਨੀਆ, ਜਾਰਜੀਆ ਐਂਡ ਐਰੀਜ਼ੋਨਾ, ਜਿਹਨਾਂ ਤਿੰਨਾਂ ਸਟੇਟਾਂ ਦਾ ਇਸ਼ੂ ਬਣਾਇਆ ਜਾ ਰਿਹਾ, ਉਹ ਇਹ ਕਿਹਾ ਜਾ ਰਿਹਾ ਜੀ ਕਿ ਹਾਂ ਵੀ ਇੱਥੇ ਸਾਰਾ ਵਾਰ ਵੋਟ ਫਰਾਡ ਹੋਇਆ। ਔਰ ਇੰਟਰਸਟਿੰਗਲੀ ਉਹਨਾਂ ਦੇ ਜਿਹੜੇ ਇੰਚਾਰਜ ਆ ਵੋਟਾਂ ਦੇ ਫਾਰ ਦਿਸ ਹੋਲ ਪ੍ਰੋਸੈਸ, ਉਹ ਰਿਪਬਲਿਕਨ ਹੈ, ਔਰ ਉਹ ਕਹਿ ਰਹੇ ਜੀ ਕੋਈ ਵੋਟਰ ਫਰਾਡ ਨਹੀਂ ਹੋਇਆ। ਸੋ ਕਹਿਣ ਦਾ ਮਤਲਬ ਇਹ ਆ ਕਿ ਕੀ ਵੋਟਰ ਫਰਾਡ ਹੋਇਆ ਜਾਂ ਇੱਕ ਫਾਲਸ ਇਨਫੋਰਮੇਸ਼ਨ ਹੈ ਜਿਹੜੀ ਉਹ ਸਰਕੂਲੇਟ ਕੀਤੀ ਜਾ ਰਹੀ ਆ। ਜੇ ਉਹ ਫਾਲਸ ਇਨਫੋਰਮੇਸ਼ਨ ਸਰਕੂਲੇਟ ਕੀਤੀ ਜਾ ਰਹੀ ਆ ਤਾਂ ਉਹ ਕਿਉਂ ਕੀਤੀ ਜਾ ਰਹੀ ਆ? ਦੈਟਸ ਦ ਨੈਕਸਟ ਕੁਐਸਚਨ। ਉਹ ਇਸ ਕਰਕੇ these are the probabilities, ਉਹ ਇਸ ਕਰਕੇ ਕੀਤੀ ਜਾ ਰਹੀ ਹੈਗੀ ਆ ਕਿ ਜਾਰਜੀਆ ਦੇ ਵਿੱਚ there are still 2 ਸੈਨੇਟ ਰਨ ਆਫਸ। ਅੱਜ ਦੀ ਡੇਟ ਦੇ ਵਿੱਚ ਸੈਨੇਟਰਸ ਆ ਜਿਹੜੇ 100 ਸੈਨੇਟਰ ਹੁੰਦੇ ਆ, 50 ਰਿਪਬਲਿਕਨ ਆ ਤੇ 48 ਡੈਮੋਕ੍ਰੈਟ ਆ। ਜੇ ਉਹ ਦੋਨੋਂ ਸੈਨੇਟਰ ਡੈਮੋਕ੍ਰੈਟਸ ਨੂੰ ਚਲ ਜਾਂਦੇ ਆ ਤਾਂ ਰਿਪਬਲਿਕਨਸ ਆਰ ਗੋਇੰਗ ਟੂ ਬੀ ਐਂਡ ਡੈਮੋਕ੍ਰੈਟ ਦੇ ਆਰ ਗੋਇੰਗ ਟੂ ਬੀ 50-50। ਔਰ ਬਹੁਤਾ ਜਾਣੀ ਕਿ ਸਾਨੂੰ ਕੰਪਲੀਕੇਟਡ ਮੈਥ ਹੈ ਨੀਗਾ, depend करता भी केड़ा जिता है, तो Republican they can go to 51 or they can stay at 50. Even if they stay at 50, still Mitch McConnell will be the majority leader in Senate. और मैं हमेशा कहना हुंदा है, I don't like him, but I love him. To make it understand, क्योंकि he is strategically he knows
how to handle what to do and how to do it, and how to get the maximum out of what he has. Democrats are they sometimes shy away from certain things, or they don't take those bold actions. Or Democrats there are other people within Democratic Party they do not want their leaders to be that much bold कह लो तुसी ਜਾਂ ਤੁਸੀਂ कह लो ਵੀ they don't want them to take certain actions. So those are the things ਜਿਹੜੀਆਂ ਕਿ ਉੱਥੇ they play into overall politics. ਔਰ ਜਿਹੜੀ ਡੋਨਲਡ ਟਰੰਪ ਦੀ ਜਿਹੜੀ ਹੈਗੀ ਫੋਲੋਅਰਸ ਜਿਹੜੇ ਹੈਗੇ they want to retain those to win those seats. ਔਰ ਉਹ ਜਿਹੜੀਆਂ ਵੋਟਾਂ ਪੈਣੀਆਂ ਉਹ ਜਨਵਰੀ ਦੇ ਪਹਿਲੇ ਹਫ਼ਤੇ ਜਾ ਕੇ ਪੈਣੀਆਂ ਹੈਗੀਆਂ. So for them ਆਪਣੇ ਪੰਜਾਬੀ ਦੀ ਕਹਾਵਤ ਹੈ ਨਾ ਮਰਦਾ ਕੀ ਨਾ ਕਰਦਾ. So ਨਾ ਚਾਹੁੰਦੇ ਹੋਏ ਵੀ majority of the Republicans they are staying silent except Mitt Romney of Utah ਜੋ ਕਿ ਹਮੇਸ਼ਾ ਹੀ openly ਆ ਕੇ ਜਿਹੜੀ ਚੀਜ਼ the facts are the facts and based on the facts he talks. ਔਰ recently ਇੱਕ ਹੋਰ senator ਹੈਗਾ ਆ from Kansas ਉਹਨੇ ਇਹ ਗੱਲ ਕਹੀ ਹੈਗੀ ਆ ਕਿ President-elect Joe Biden should also be getting the briefings on the intelligence. Or just while I am talking on the show, the news is coming up. There are more than one senator ਜਿਹੜੇ ਇਹ ਕਹਿ ਰਹੇ ਹੈਗੇ ਆ ਕਿ there is nothing wrong in giving the information to the President-elect Joe Biden. ਦੇਖੋ ਤੁਸੀਂ the hypocrisy ਕੀ ਚੀਜ਼ ਹੈਗੀ ਆ. This is what is called hypocrisy. Joe Biden was the vice president and he had the access to the top-notch intelligence before President Trump and Pence, the vice president, took over. They gave them all the information, even though Donald Trump got less number of votes at that time. Because of the electoral college mess-up, he became the president. और ਅੱਜ ਦੀ ਡੇਟ ਦੇ ਵਿੱਚ ਜਿਹੜਾ President Trump with Mitch McConnell also, with the blessing of Mitch McConnell, directly or indirectly, and Vice President Pence, they are actually working to undermine the votes. Electoral college ਹੈ ਜਿਹੜਾ ਉਹਨਾਂ ਨੂੰ change ਕਰਕੇ bring in their own goons, if I may say. I'm sorry that I'm using this word, but I don't see how to explain it otherwise. To append the whole election, ਜਿਹੜੀਆਂ ਵੋਟਾਂ ਪਈਆਂ ਉਹਨਾਂ ਨੂੰ null and void ਕਰਕੇ ਕਿਸੇ ਨਾ ਕਿਸੇ ਤਰੀਕਾ electoral college, ਕਿਉਂਕਿ electoral college is the body which actually puts up the stamp on the incoming president, and they are trying to undermine that. ਕਿ ਅਸੀਂ ਉਸ ਚੀਜ਼ ਨੂੰ ਕਿੱਦਾਂ undermine ਕਰਕੇ ਸਾਰੀ process ਹੈ ਜਿਹੜੀ ਉਹਨੂੰ ਅਸੀਂ null and void ਕਰੀਏ ਤੇ let's make President Trump again for another 4 years. ਔਰ ਉਹਦੇ ਵਿੱਚ ਇੱਕ ਬੜੀ ਇੰਟਰਸਟਿੰਗ ਡਿਵੈਲਪਮੈਂਟ ਜਿਹੜੀ ਆ ਇਹ ਹੋਈ ਆ ਕਿ ਜਿਹੜਾ ਇੱਥੋਂ ਦਾ ਸੈਕਟਰੀ ਆਫ ਸਟੇਟ ਜਿਹਨੂੰ ਅਸੀਂ ਫੋਰਨ ਮਿਨਿਸਟਰ ਕਹਿੰਦੇ ਆ ਆਪਣੇ ਬੈਕ ਹੋਮ, ਹੀ ਮੇਡ ਏ ਸਟੇਟਮੈਂਟ. ਉਹ ਕਹਿੰਦਾ ਹੈ ਜੀ President Trump for the next 4 years, which means he is lying to the hilt. ਪਰ ਇਹਦੇ ਨਾਲ ਨਾਲ ਇੱਕ ਹੋਰ ਬੜੀ ਇੰਟਰਸਟਿੰਗ ਡਿਵੈਲਪਮੈਂਟ ਹੋ ਰਹੀ ਹੈ. ਉਹ ਇਹ ਹੋ ਰਹੀ ਆ ਕਿ within their circles people are already talking about Donald Trump the 2024 the rerun for the presidentship. ਦੇਖੋ ਤੁਸੀਂ ਭਈ the height of hypocrisy, ਹਾਰ ਵੀ ਨਹੀਂ ਮੰਨਣੀ, ਜਿੱਤ ਵੀ ਨਹੀਂ, ਕਰਨਾ ਵੀ ਕੱਖ ਨਹੀਂ ਤੇ ਕਰਨ ਵੀ ਕੁਛ ਨਹੀਂ ਦੇਣਾ. ਔਰ ਇਹਦੇ ਵਿੱਚ ਨਾ ਸਾਰਿਆਂ ਤੋਂ ਵੱਡਾ ਜਿਹੜਾ ਨੁਕਸਾਨ ਆ ਉਹ ਮੁਲਕ ਦਾ ਆ. ਇੰਡੀਵਿਜੂਅਲੀ ਇਹਨਾਂ ਦਾ ਕੁਛ ਨਹੀਂ ਜਾਂਦਾ as far as Trump is concerned, as far as I know, ਕਿਉਂਕਿ ਉਹ ਵੀ ਨਿਊਯਾਰਕ ਤੋਂ ਹੀ ਆ, ਮੈਨੂੰ ਵੀ ਪਤਾ ਹੈ, ਮੈਂ ਨਿਊਯਾਰਕ ਬੈਠਾ ਹਾਂ, and I know how he made his money by declaring bankruptcy is worth $4 billion. ਤੁਸੀਂ ਅਸੀਂ ਤਾਂ ਸੋਚਣੇ 'ਚ ਵੀ ਨਹੀਂ ਸੋਚ ਸਕਦੇ $4 billion ਹੈ ਜਿਹੜਾ ਕਹਿਣਾ ਨਾ ਸੌਖਾ ਹੁੰਦਾ, and he declared bankruptcies for that much money, and his worth is less than $3 billion still. And this is the guy who actually is a transactional president, not a president for the country.
ਹੀ ਇਜ਼ ਜਸਟ ਲੁਕਿੰਗ ਐਟ ਹਿਜ਼ ਓਨ ਇੰਟਰਸਟ। ਔਰ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈਗਾ ਆ ਕਿ ਉਹ ਬੈਠਾ ਇਹ ਸੋਚ ਰਿਹਾ ਹੈਗਾ ਆ ਵੀ ਮੇਰੇ ਤੇ ਕੇਸ ਚੱਲਣੇ ਆ ਔਰ ਮੈਂ ਉਹ ਕੇਸਾਂ ਤੋਂ ਕਿੱਦਾਂ ਬਚਣਾ ਹੈਗਾ। ਐਂਡ ਆਈ ਐਮ ਨਾਟ quoting myself, I am quoting somebody who mentioned it on the one of the show कि what he is looking at is कि आप वो resign करूँगा, Mike Pence will become the president because he is the vice president right now by default, and Mike Pence will then pardon Donald Trump, the president, for his crimes committed. ताकि President Trump है जेड़ा as he steps down from his presidentship on 20 January ਨੂੰ ਦੁਪਹਿਰੇ 12 ਵਜੇ he cannot be charged with any crime which he has committed so far while during the presidentship or even before that. So go and try to figure it out. If you can figure it out, let me know, because I have no idea. I really wish I can say something, मैं कुछ कह सकता हूँ ਜਾਂ कुछ होवे, but I have no idea. पर हाँ एक चीज जरूर मैंने पता है कि there is a damage being done to the country in the long term, which definitely is damaging. So let us take a break. After the break, I will be right back. S&S ਬ੍ਰੋਕਰਸ ਇਨਕਾਰਪੋਰੇਸ਼ਨ ਨਿਊ ਜਰਸੀ ਦੀ ਪੂਰੀ ਤਰ੍ਹਾਂ ਲਾਇਸੈਂਸ ਪ੍ਰਾਪਤ ਕੰਪਨੀ, ਸਮੇਂ ਤੇ ਡਿਲੀਵਰੀ ਲਈ ਵਚਨਬੱਧ। ਕੰਪਨੀ ਦਾ ਤਜਰਬਾ ਕੰਪਨੀ ਨੂੰ ਬਾਕੀਆਂ ਤੋਂ ਅਲੱਗ ਕਰਦਾ ਹੈ। ਗ੍ਰਾਹਕਾਂ ਦੀ ਸਹੂਲਤ ਲਈ ਸ਼ਿਪਿੰਗ ਦਰ ਵਿੱਚ ਭਾਰੀ ਡਿਸਕਾਊਂਟ ਦਿੱਤਾ ਜਾਂਦਾ ਹੈ। ਕੰਪਨੀ ਦਾ ਮਿਸ਼ਨ ਪ੍ਰੀਮੀਅਮ ਟਰਾਂਸਪੋਰਟ ਸੇਵਾਵਾਂ ਪ੍ਰਦਾਨ ਕਰਨਾ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ 120 ਵੁੱਡ ਐਵਨਿਊ ਸਾਊਥ, ਸੂਟ 605, ਐਸਲੀਨ, ਨਿਊ ਜਰਸੀ 08830 ਅਤੇ ਕਾਲ ਕਰੋ 201 259 9223। ਐਕਸੈਸ ਸੋਲਿਊਸ਼ਨ ਗਰੁੱਪ, ਸ਼ੈਡ, ਸਕੈਫੋਲਡਿੰਗ ਅਤੇ ਹੋਇਸਟ। ਪੰਜਾਬੀਆਂ ਦੀ ਨਿਊਯਾਰਕ ਵਿੱਚ ਇਮਾਰਤ ਸਾਜ਼ੀ ਦੀਆਂ ਲੋੜਾਂ ਦੇ ਲਈ ਵੱਡੀ ਕੰਪਨੀ ਐਕਸੈਸ ਸੋਲਿਊਸ਼ਨ ਗਰੁੱਪ, ਜੋ ਪ੍ਰੋਵਾਈਡ ਕਰਵਾਉਂਦੇ ਨੇ ਪਾਈਪਸ, ਸਕੈਫੋਲਡਿੰਗ, ਸਾਈਡ ਵਾਕ ਸ਼ੈਡ, ਐਨਕਲੋਜ਼ਰ, ਹੋਇਸਟ, ਐਲੀਵੇਟਰ, ਪਲੇਟਫਾਰਮ, ਸ਼ੋਰਿੰਗ ਤੇ ਡੈਬਰੀ ਸ਼ੋਇਟ। ਕੰਸਟਰਕਸ਼ਨ ਕੰਪਨੀਆਂ ਦੇ ਵਿੱਚ ਭਰੋਸੇਮੰਦ ਗਰੁੱਪ ਦਾ ਫਾਇਦਾ ਉਠਾਉਣ ਵਾਸਤੇ ਭੁਪਿੰਦਰ ਸਿੰਘ ਬੋਪਰਾਏ ਨੂੰ 212 321 0045 ਤੇ ਕਾਲ ਕਰੋ। ਐਕਸੈਸ ਸੋਲਿਊਸ਼ਨ ਗਰੁੱਪ। ਗਲੋਬਲ ਫਰਾਈਟ ਕਰੀਅਰ ਇੰਕ, ਟਰੱਕਿੰਗ ਦੀਆਂ ਇੱਕੋ ਛੱਤ ਥੱਲੇ ਸਾਰੀਆਂ ਸੇਵਾਵਾਂ, ਟਰੱਕ ਰਿਪੇਅਰ, 24 ਘੰਟੇ ਰੋਡ ਸਰਵਿਸ, ਵਰਲਡ ਵਾਈਡ ਟਰੱਕ ਟ੍ਰੇਲਰ ਲੀਜ਼ ਐਂਡ ਸੇਲ, ਜਿਸ ਵਿੱਚ ਰੀਫਰ, ਡਰਾਈਵਰ ਵੈਨ, ਫਲੈਟ ਬੈਡ, ਟਰੈਕਟਰ ਸਭ ਸ਼ਾਮਿਲ ਨੇ। ਗਲੋਬਲ ਫਰਾਈਟ ਔਨ ਆਪਰੇਟਰਾਂ ਅਤੇ ਡਰਾਈਵਰਾਂ ਨੂੰ ਵੀ ਹਾਇਰ ਕਰਦਾ ਹੈ। ਵਧੇਰੀ ਜਾਣਕਾਰੀ ਲਈ ਅਵਤਾਰ ਸਿੰਘ ਵੜਿੰਗ ਨੂੰ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ। ਇਹ ਵੀ ਇੱਕ ਰੱਬ ਦੇ ਬੰਦਿਆਂ ਦਾ ਘਰ ਹੈ, ਜਿੱਥੇ ਸਿਰਫ ਇੱਕ ਧਰਮ ਤੇ ਜਾਤ ਹੈ, ਇਨਸਾਨੀਅਤ, ਜਿੱਥੇ ਕੋਈ ਵੱਡਾ ਤੇ ਛੋਟਾ ਨਹੀਂ, ਜਿੱਥੇ ਖੁਸ਼ੀਆਂ ਇੱਕੋ ਜਿਹੀਆਂ ਵੰਡੀਆਂ ਜਾਂਦੀਆਂ ਨੇ। ਬੌਧਿਕਤਾ ਦਾ ਵਿਕਾਸ ਰੱਬ ਦੇ ਹੱਥ ਹੈ, ਪਰ ਰੱਬ ਦੇ ਜੀਆਂ ਦੀ ਸੰਭਾਲ ਤਾਂ ਬੰਦਾ ਹੀ ਕਰ ਸਕਦਾ ਹੈ। ਅਜਿਹੀ ਇੱਕ ਮਿਸਾਲ ਅਮਰੀਕਾ ਦੇ ਮੈਰੀਲੈਂਡ ਵਿਖੇ ਸੈਂਟਰ ਫॉर ਸੋਸ਼ਲ ਚੇਂਜ। ਵਿਜ਼ਿਟ ਔਰ ਕਾਲ। ਮੋਰ ਇਨਫੋਰਮੇਸ਼ਨ ਜੈਸੀ ਸਿੰਘ ਐਂਡ ਸਾਜਿਦ ਤਰਾਰ। ਪੰਜਾਬੀਆਂ ਦੇ ਦਿਲ ਸਟਾਕਟਨ ਵਿਖੇ ਟਰੱਕ ਡਰਾਈਵਰ ਭਰਾਵਾਂ ਲਈ ਸਹੂਲਤਾਂ ਭਰਿਆ ਵੈਨਕੋ ਟਰੱਕ ਐਂਡ ਆਟੋ ਪਲਾਜ਼ਾ, ਜਿੱਥੇ ਟਰੱਕ ਡਰਾਈਵਰ ਵੀਰਾਂ ਲਈ ਸਸਤੇ ਅਤੇ ਭਰੋਸੇਮੰਦ ਰੇਟ ਤੇ ਡੀਜ਼ਲ ਅਤੇ ਹੋਰ ਸਮਾਨ 24 ਘੰਟੇ ਉਪਲਬਧ ਹੈ। ਟਰੱਕਾਂ ਨੂੰ ਪਾਰਕ ਕਰਨ ਤੇ ਡਰਾਈਵਰ ਵੀਰਾਂ ਵਾਸਤੇ ਆਧੁਨਿਕ ਤੇ ਸਾਫ਼ ਸੁਥਰੇ ਸ਼ਾਵਰ, ਖਾਣ ਪੀਣ ਦੇ ਤਾਜ਼ੇ ਫੂਡ ਦੀ ਸੁਵਿਧਾ, ਹਾਈਵੇ ਦੇ ਚਾਰਟਰ ਵੇ ਐਗਜ਼ਿਟ ਦੇ ਐਨ ਉੱਪਰ। ਵਧੇਰੇ ਜਾਣਕਾਰੀ ਲਈ ਮਲਕੀਤ ਸਿੰਘ ਬੋਪਾਰਾਏ ਨੂੰ ਹੇਠ ਲਿਖੇ ਨੰਬਰ ਤੇ ਕਾਲ ਕਰੋ। ਕੈਲੀਫੋਰਨੀਆ ਤੋਂ ਸਾਊਥ ਈਸਟਰਨ ਤੱਕ, ਜਾਰਜੀਆ, ਫਲੋਰੀਡਾ, ਅਲਾਬਾਮਾ, ਮਿਸੀਸਿਪੀ, ਲੂਜ਼ੀਆਨਾ, ਟੈਕਸਸ ਸੂਬੇ ਤੱਕ ਸੁਰੱਖਿਅਤ ਪ੍ਰੋਡਿਊਸ ਨੂੰ ਰੀਫਰ ਸਰਵਿਸ ਰਾਹੀਂ ਸਹੀ ਸਮੇਂ ਪਹੁੰਚਾਉਣ ਵਾਲੀ ਪੰਜਾਬੀਆਂ ਦੀ ਮਾਣਮੱਤੀ ਕੰਪਨੀ ਪ੍ਰਾਈਮ ਲਿੰਕ ਐਕਸਪ੍ਰੈਸ। ਹੈਡ ਆਫਿਸ 825
Navy Drive, Stockton, California 95206. For more information, call Gurmeet Malli. ਇੱਕ ਵਾਰ ਫੇਰ ਤੋਂ ਪੰਜਾਬੀ ਢਾਬਾ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਸਾਡਾ ਪੂਰਾ ਸਟਾਫ ਵੀ ਸਰਕਾਰ ਦੀ ਦਿੱਤੀਆਂ ਹਦਾਇਤਾਂ ਦੀ ਪਾਲਣਾ ਕਰੇਗਾ। ਤਾਂ ਫੇਰ ਦੇਰ ਕਿਸ ਗੱਲ ਦੀ? ਉਹੀ ਲਾਜਵਾਬ ਖਾਣਾ, ਉਹੀ ਖੁਸ਼ਬੂ ਇੱਕ ਵਾਰ ਫੇਰ ਤੋਂ ਤੁਹਾਡੀ ਉਡੀਕ ਕਰ ਰਿਹਾ ਹੈ। ਪੰਜਾਬ ਦੀ ਯਾਦ ਦਿਵਾਉਂਦਾ ਪੰਜਾਬੀ ਢਾਬਾ। ਪੂਰੇ ਪਰਿਵਾਰ ਸਮੇਤ ਆਓ। 7800 ਬਟਾਵੀਆ ਰੋਡ, ਡਿਕਸਨ, ਕੈਲੀਫੋਰਨੀਆ। ਵਧੇਰੀ ਜਾਣਕਾਰੀ ਲਈ ਕਾਲ ਕਰੋ ਸਿਕੰਦਰ ਸਿੰਘ 1707 693 6682। ਮਿੱਤਰਾਂ ਦੇ ਟਾਪੇ ਤੇ ਬਈ ਮੇਲਾ, ਓਏ ਮੇਲਾ ਸੱਚ ਮੇਲਾ ਹੀ ਲੱਗਿਆ ਰਹਿੰਦਾ। ਨਿਊ ਜਰਸੀ ਦੇ ਕੋਲ ਰਾਊਟ 19 ਅਤੇ ਹੋਰ ਲੋਕੇਸ਼ਨ ਤੇ ਟਰੱਕ ਡਰਾਈਵਰ ਵੀਰਾਂ ਲਈ ਸਸਤਾ ਡੀਜ਼ਲ ਅਤੇ ਨਾਨ ਕੰਪੈਰੀਟਿਵਲੀ ਗੈਸ ਪ੍ਰਾਈਸ ਵਾਸਤੇ ਹਮੇਸ਼ਾ ਯਾਦ ਰੱਖੋ ਫਿਊਲ 1 ਸਾਡਾ 690 RT1 ਨਾਰਥ ਐਡੀਸਨ ਅਤੇ ਵੱਡਾ ਕਰਾਊਨ ਡੀਪੂ, ਜਿੱਥੇ ਟਰੱਕ ਸਰਵਿਸ ਅਤੇ ਟਾਇਰ ਸਰਵਿਸ ਵਾਜਿਬ ਰੇਟਾਂ ਤੇ ਕੀਤੀ ਜਾਂਦੀ ਹੈ। ਡੀਜ਼ਲ ਨਾਲ ਸਕੇਲ ਸੁਵਿਧਾ ਵੀ ਹੈ ਉਪਲਬਧ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ 732 572 4411। Welcome back to American Politics with Harpreet Singh Toor. We were talking about the process ਹੈਗੀ ਆ. There are more GOP, Republican Party, who are saying Donald Trump should let the intelligence people give more briefing to the President-elect Joe Biden. Which is very interesting. This change took place within last 24 hours. 24 ਘੰਟੇ ਪਹਿਲਾਂ everybody was quiet, and I think one of the reason is ਕਿ ਮੈਂ ਜਿਵੇਂ ਕਿ ਪਹਿਲਾਂ ਮੈਂਸ਼ਨ ਕੀਤਾ ਸੀਗਾ ਸੀ ਪੈਨਸਿਲਵੇਨੀਆ ਤੇ ਜਾਰਜੀਆ ਦਾ, ਠੀਕ ਹੈ ਜੀ। ਜਿਹੜਾ ਜਾਰਜੀਆ ਦਾ ਸੈਕਟਰੀ ਆਫ ਸਟੇਟ ਹੈਗਾ ਆ, who is in charge of the voting and vote count, he openly said कि there has not been any fraud. और ਜਦੋਂ ਉਹਨੂੰ President Trump ਤੇ ਦੋਨੋਂ senator who was going to run, who are in the runoff, ਜਿਨ੍ਹਾਂ ਨੇ ਜਨਵਰੀ ਚ ਰਨ ਕਰਨਾ, when they told him, they asked him actually to step down, or he told them point blank, ਉਹ ਕਹਿੰਦਾ why should I step down? It was the people of Georgia who picked me up, and I'm here to serve the people of Georgia, not you. ਸੋ ਜਿਹੜਾ ਨਾ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, we need to look at ਸਾਡਾ culture ਆ. We are very proud of our culture, but there is a mess also at the same time. So we should not be ignoring that. ਕਿ ਹਰ ਹਾਲਤ ਦੇ ਵਿੱਚ ਪਾਵਰ ਪਹਿਲਾਂ ਤਾਂ ਮੇਨਟੇਨ ਕਰਨੀ ਹੈ, ਬਟ ਉਸ ਦੇ ਨਾਲ ਇੱਕ ਹੋਰ ਇਸ਼ੂ ਆ ਜਿਹੜਾ ਉਹ ਇਹ ਆ ਕਿ ਇਕੱਲਾ ਪਾਵਰ ਮੇਨਟੇਨ ਕਰਨ ਦਾ ਇਸ਼ੂ ਨਹੀਂ ਹੈ। ਉਹਦੇ ਨਾਲ ਜਿਹੜਾ ਇਸ਼ੂ ਆ ਉਹ ਇਹ ਆ ਕਿ ਜੇ ਤੁਹਾਨੂੰ ਪਾਵਰ ਦੇ ਵਿੱਚ ਤੁਸੀਂ ਲੂਜ਼ ਕਰਦੇ ਹੋ, then how to retain it, and at any cost, even at the cost of the country. This is what is happening here right now. That's what I'm looking at. ਕਿ ਅੱਜ ਦੀ ਡੇਟ ਦੇ ਵਿੱਚ the things which are being done, those are damaging to the country and the reputation. ਜਿਹੜੇ ਅਮਰੀਕਾ 'ਚ ਬੈਠੇ ਆ, the voting process, we can understand that. ਸਾਡੇ ਵਾਸਤੇ ਇਹ ਚੀਜ਼ ਹੈ ਜਿਹੜੀ ਉਹ ਸਮਝਣੀ ਥੋੜੀ ਜਿਹੀ ਸੌਖੀ ਹੈ as compared to ਕੀ ਕਹਿੰਦੇ ਹੁੰਦੇ ਆ, for the people who are not living here or voting here. So ਕਹਿਣ ਦਾ ਮਤਲਬ ਇਹ ਆ ਵੀ ਇਹ ਜਿਹੜੀ process ਹੈਗੀ ਆ, within these processes or processes, the end result, how it will affect. ਔਰ ਜਿਉਂ-ਜਿਉਂ ਅਸੀਂ ਇਹ ਦੇਖਦੇ ਹੈਗੇ ਆ, there is another issue ਜਿਹੜਾ ਕਿ which is going to affect ਜਿਹੜੀ efforts ਆ ਨਾ to undermine the effective ਆਪਣਾ rule
by the incoming president to undermine that, which means कि ਜਿਹੜੀ ਸਾਰੀ political process है, it is going to get compromised. And if that happens, then God knows. ਜਿਹੜੀ ਨਾ ਮੈਂ ਕੋ ਪਹਿਲਾਂ ਮਾੜਾ ਜਿਹਾ ਮੈਂਸ਼ਨ ਕੀਤਾ ਸੀ, I'm going to go in a little bit detail ਕਿ ਦੇਖੋ ਤੁਸੀਂ ਇਸ ਮੁਲਕ ਦੇ ਵਿੱਚ ਜਦੋਂ ਸ਼ੁਰੂ ਦੇ ਵਿੱਚ when President Donald Trump came in, ਉਹ ਤੋਂ ਪਹਿਲਾਂ ਓਬਾਮਾ, ਉਹ ਤੋਂ ਪਹਿਲਾਂ ਜਾਰਜ ਡਬਲਿਊ ਬੁਸ਼, ਉਹ ਤੋਂ ਪਹਿਲਾਂ ਬਿਲ ਕਲਿੰਟਨ, before that ਜਾਰਜ ਸੀਨੀਅਰ ਬੁਸ਼, ਔਰ ਉਸ ਤੋਂ ਪਹਿਲਾਂ ਰੋਨਾਲਡ ਰੀਗਨ, ਆਈ ਐਮ ਟਾਕਿੰਗ ਅਬਾਊਟ ਮੇਰੇ ਆਉਣ ਤੋਂ ਬਾਅਦ ਜਿਹੜੇ ਪ੍ਰੈਜ਼ੀਡੈਂਟ ਬਣੇ। ਜਦੋਂ ਕਿਸੇ ਨੂੰ ਆਫਰ ਕਰਦੇ ਸੀ ਨਾ ਪੋਜੀਸ਼ਨ, there were people who literally said no, thank you but no thank you. ਤੁਸੀਂ ਆਪਣੇ ਵਿੱਚ ਕਿਸੇ ਨੂੰ ਸਟੇਟ ਦੀ ਕੈਬਨਿਟ ਦੀ ਪੋਸਟ ਦੇ ਕੇ ਦੇਖੋ, ਤੁਸੀਂ ਕੈਬਨਿਟ ਦੀ ਵੀ ਛੱਡੋ, ਉੱਥੇ ਜਿਹੜੇ ਉਹ ਮਾਰਕੀਟਿੰਗ ਕਮੇਟੀ ਦੇ ਜਿਹੜੇ ਮੈਨੇਜਰ ਅਪਾਇੰਟ ਕਰਨੇ ਹੁੰਦੇ ਆ ਨਾ, ਉਹਨਾਂ ਦੇ ਦੇਖੋ ਤੁਸੀਂ, nobody will say no, ਮੈਂ ਨਹੀਂ ਬਣਨਾ। ਇੱਥੇ they refuse to represent the country because ਉਹ ਕਹਿੰਦੇ ਵੀ ਭਾਈ ਮੈਂ ਇੰਨਾ ਟਾਈਮ ਜਿੰਨਾ ਚਾਹੀਦਾ ਉਹ ਨਹੀਂ ਡਿਵੋਟ ਕਰ ਸਕਦਾ, ਮੇਰੀ ਜਾਂ ਕੈਪੇਬਿਲਿਟੀ ਨਹੀਂ ਹੈ, there is a better person to do that, and they say no. ਔਰ ਅਸੀਂ ਅੱਜ ਦੀ ਡੇਟ ਦੇ ਵਿੱਚ ਉੱਥੇ ਬੈਠੇ ਹਾਂ ਕਿ ਪ੍ਰੈਜ਼ੀਡੈਂਟ ਟਰੰਪ ਐਕਚੁਅਲੀ ਇਜ਼ ਪੁਸ਼ਿੰਗ ਜਿਹੜੇ ਉਹਦੇ ਹੈਂਚਮੈਨ ਹੈਗੇ, ਜਿਹੜੇ ਯੈਸਮੈਨ ਹੈਗੇ ਆ, to be the head of the Department of Defense, the head of the state, which is Mr. Pompeo, who already said ke 4 years of Trump. So ਕਹਿਣ ਦਾ ਭਾਵ ਅਰਥ ਇਹ ਆ ਕਿ there is no dearth of those people also in this country, but still there is a ਆਪਣੇ ਕਹਿੰਦੇ ਹੁੰਦੇ ਆ at the end of the tunnel you see the light. ਜਦੋਂ ਕੁਛ ਇੱਕ ਰਿਪਬਲਿਕਨ ਸੈਨੇਟਰਸ ਨੇ ਇਹ ਗੱਲ ਕਹੀ ਆ ਕਿ ਜੋ ਬਾਈਡਨ ਹੈ ਜਿਹੜਾ he should get the briefings also, it means ਕਿ slowly but surely they are pushing President Trump to concede and to leave. ਔਰ ਮੇਰੀ ਜਿਹੜੀ ਅਸੈਸਮੈਂਟ ਹੈ ਉਹ ਇਹ ਆ ਕਿਉਂਕਿ ਪ੍ਰੈਜ਼ੀਡੈਂਟ ਟਰੰਪ ਹੈ ਜਿਹੜਾ ਉਹਦੀ ਫਿਤਰਤ ਦੇ ਵਿੱਚ ਨਹੀਂ ਹੈਗਾ ਹਾਰ ਮੰਨਣਾ, so he is not going to concede, but he will just walk out, and he is just looking at how he can walk out without admitting that he lost the election. So that is something which he is looking at. ਔਰ ਉਹ ਜਿਹੜੀ ਚੀਜ਼ ਹੈਗੀ ਆ ਉਸ ਚੀਜ਼ ਨੂੰ ਹਾਸਲ ਕਰਨ ਵਾਸਤੇ he is doing whatever he is doing. So ਇੱਕ ਹੋਰ ਬੜੀ ਇੰਟਰਸਟਿੰਗ ਜਿਹੜੀ ਡਿਵੈਲਪਮੈਂਟ ਹੋ ਰਹੀ ਹੈਗੀ ਆ ਉਹ ਇਹ ਆ ਕਿ while we are going through all this thing, in Alaska Russians are sending their votes, ਹਾਂਜੀ, ਤੇ ਉਹਨਾਂ ਦੇ ਜਿਹੜੇ they are ਜਿਹੜੇ ਫਿਸ਼ਿੰਗ ਵਾਟਰਸ ਵਗੈਰਾ ਹੈਗੇ ਆ ਜਿਹੜੇ ਕਿ US ਟੈਰੀਟਰੀ ਦੇ ਵਿੱਚ ਪੈਂਦੇ ਹੈਗੇ ਆ ਜਾਂ ਹੋ ਰਹੀਆਂ, they are sending their naval ships into it, and they're also sending the bombers to go out. Harassment है ना, और तो कुछ नहीं है अजय, but it is definitely an harassment. ਹੁਣ ਸਵਾਲ ਹੈ ਜਿਹੜਾ ਉਹ ਇਸ ਚੀਜ਼ ਦਾ ਹੁੰਦਾ ਹੈਗਾ ਆ ਵੀ why you will do that, and one of the probability of course is that there is something which you have from day one everybody is talking Russia, they have some dirt on Donald Trump and he is afraid of that dirt. Okay, but ਮੇਰੇ ਵਾਸਤੇ ਸਵਾਲ ਇਸ ਚੀਜ਼ ਦਾ ਵੀ ਜੇ ਇਸ ਬੰਦੇ ਦੇ ਉੱਤੇ ਇੰਨੀ ਡਰਟ ਜਿਹੜੀ ਇੱਥੇ ਅਮਰੀਕਾ ਦੀ ਧਰਤੀ ਦੇ ਉੱਤੇ ਪਬਲਿਕਲੀ ਹੈ ਜਿਹੜੀ ਉਹ ਸਟਿਕ ਨਹੀਂ ਕੀਤੀ, why would something from Russia will stick to it unless it has to do something with his family. But then again, he never cared about his family. Believe it or not, ਉਹਦੀ ਖੁਦ ਦੀ ਜਿਹੜੀ ਸਖੀ ਭੈਣ ਆ, who was a judge who retired recently, she was the one who said he should not be trusted, he lies every time whenever he opens his mouth. ਔਰ ਇਹ ਸਭ ਕਾਸੇ ਦੇ ਵਿੱਚ ਜਿਹੜੀ ਮੈਨੂੰ ਸਭ ਤੋਂ ਵੱਧ I won't say ਕਿ ਮੈਨੂੰ ਹੈਰਾਨਗੀ ਹੋਈ ਹੈ, but majority of the people, ਕਿਉਂਕਿ Rudy Giuliani, when he became the mayor, even before he became the mayor, I had the chance to meet him, even though I never met him when he was the mayor.
कि I was of suspicious that he's not the right guy who is going to do what needs to be done technically. So now he is bidding President Trump, and the reason could be that there is some dirt on him, and he is looking to be getting pardoned by President Trump. So there is going to be a whole chain of people getting pardoned by President Trump so that nobody can touch them. Because that is one of the biggest power with the US president has. कि ਤੁਹਾਡਾ ਜਿਹੜਾ president ਹੈ USA ਦਾ ਇੱਕ ਵਾਰੀ ਉਹ ਤੁਹਾਨੂੰ pardon ਜਾਂ ਕਰ ਦਿੰਦਾ ਨਾ, there's no law on the land which anybody can pursue. Yes, ਹਾਂ pardon ਹੋਣ ਤੋਂ ਬਾਅਦ ਜੇ ਤੁਸੀਂ crime ਕਰਦੇ ਆ, that's a different issue. ਪਰ pardon ਹੋਣ ਤੱਕ ਜੋ ਕੁਝ ਵੀ ਤੁਸੀਂ ਕੀਤਾ ਆ, everything just goes down. So these are the things which we're talking about. So ਹੁਣ ਉਹ ਤੋਂ ਅਗਲਾ ਜਿਹੜਾ ਇਸ਼ੂ ਆ ਜਾਂਦਾ ਹੈਗਾ ਆ ਉਹ ਇਹ ਆ ਕਿ ਆਪਣਾ the president elect Joe Biden, what he is doing, he's moving. ਉਹ ਇਹਨਾਂ ਨੂੰ ਨਹੀਂ ਉਡੀਕ ਰਿਹਾ ਕਿ ਮੈਨੂੰ ਓਕੇ ਦੇਣਗੇ ਤਾਂ ਉਹ ਤੋਂ ਬਾਅਦ ਮੈਂ ਆ ਕਰੂੰਗਾ ਉਹ ਕਰੂੰਗਾ, ਇਹ ਕੋਈ ਸ਼ੱਕ ਨਹੀਂ ਕਿ ਇਹਦੇ ਵਿੱਚ once you admit a president elect ਤੁਹਾਨੂੰ ਗੌਰਮੈਂਟ ਫੰਡਿੰਗ ਹੈ ਜਿਹੜੀ ਉਹ ਰਿਲੀਜ਼ ਕਰਨੀ ਪੈਂਦੀ ਆ to have your people to do certain things. He's not waiting for that. He's already moving ahead. ਉਹਨੇ ਆਪਣਾ ਜਿਹੜਾ ਆ chief of staff, which is the person, chief of staff ਦੀ ਜਿਹੜੀ ਪਾਵਰ ਆ ਉਹ ਇੱਥੋਂ ਡਿਫਾਈਨ ਮੈਂ ਕਰ ਦਿੰਦਾ ਕਿ ਜੇ ਪ੍ਰੈਜ਼ੀਡੈਂਟ ਦੀ ਵਾਈਫ ਆ ਜਿਹੜੀ, if she wants to see him, or chief of staff ਜੇ ਉਹਨੂੰ ਕਹਿੰਦਾ ਵੀ you cannot see him right now, she cannot. She has to wait till chief of staff says okay, now president is available. That is the power of chief of staff. और वो ਜਿਹੜੀ ਪਾਵਰ ਹੈਗੀ ਆ ਉਸ ਪਾਵਰ ਨੂੰ ਲੈ ਕੇ ਜਿਹੜੀ he has already declared who is going to be his chief of staff. ਉਸੇ ਨਾਲ ਹੀ ਜਿਹੜੀਆਂ ਹੁਣ ਜਿਵੇਂ ਕਿ ਕੁਛ ਇੱਕ ਆਪਣੇ ਜਿੱਦਾਂ ਕਹਿ ਰਹੇ ਹੈਗੇ ਆ ਰਿਪਬਲਿਕਨ ਸੈਨੇਟਰਸ ਹੈਗੇ ਆ ਜਿਹੜੇ ਹੁਣ ਕਹਿ ਰਹੇ ਹੈਗੇ ਆ ਵੀ yeah, there is nothing wrong in Joe Biden getting the briefing. So there is a small slow move, indeed, but is it enough? Not yet. But at the same time एक signal है जरा it's going out कि people are breaking away from Donald Trump. Even Ohio da jada governor हैगा Mike DeWine news conference अपना he has also said कि yes, Joe Biden is the president elect, and which is a big deal क्योंकि Ohio happens to be one of those states which used to be must win till this election cycle, and that is why क्योंकि हमेशा ये कंसिडर किया जाता सीगा सी कि Ohio, Florida ते Pennsylvania, you must win all these three states if you want to win the presidency. और होया किया Pennsylvania went to Joe Biden, but Ohio and Florida went to Trump. Or maybe that is something he cannot digest. At the same time, even if Pennsylvania is taken out of the picture right now as of today, Joe Biden still has the majority of the electoral votes. Unless those electoral votes are taken away in a way that, I mean, there is no other way except that you just kill everybody and then declare yourself as a president, let the civil war take place in the country, let the chips fall where they fall. In the run, it will damage the country for years and decades to come. But then again, would President Trump care for that? I have no idea, and I don't think so. With that note, good night and good luck.
ਜੇਕਰ ਤੁਸੀਂ ਆਪਣੇ ਸੁਪਨਿਆਂ ਦੇ ਘਰ ਦੀ ਤਲਾਸ਼ ਵਿੱਚ ਹੋ ਤਾਂ ਹੁਣ ਤੁਹਾਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ। ਅਸੀਂ ਤੁਹਾਨੂੰ ਨਿਊਯਾਰਕ ਵਿੱਚ ਵਾਜਿਬ ਰੇਟ ਤੇ ਸਾਫ਼ ਸੁਥਰਾ ਘਰ ਬਣਾ ਕੇ ਅਤੇ ਰੈਨੋਵੇਟ ਕਰਕੇ ਦੇਵਾਂਗੇ। ਜੀ ਹਾਂ, ਸਾਡੇ ਕੋਲ ਨਿਊਯਾਰਕ ਵਿੱਚ ਕਈ ਘਰ ਬਿਲਕੁਲ ਤਿਆਰ ਪਏ ਨੇ। ਫਿਰ ਦੇਰ ਕਿਸ ਗੱਲ ਦੀ? ਕਾਲ ਕਰਨ ਲਈ ਡਾਇਲ ਕਰੋ 9172250888 ਤੇ। ਅਸ਼ੋਕ ਮਾਹੀ ਜੀ ਤੁਹਾਡੇ ਲਈ ਆਪਣੇ ਘਰ ਦੇ ਸੁਪਨੇ ਨੂੰ ਪੂਰਾ ਕਰਨ ਵਿੱਚ ਤੁਹਾਡੀ ਮਦਦ ਕਰਨਗੇ। ਕੈਲੀਫੋਰਨੀਆ ਦੇ ਸਟਾਕਨ ਸ਼ਹਿਰ ਦੀ ਜਾਣੀ ਪਹਿਚਾਣੀ ਟਰੱਕਿੰਗ ਕੰਪਨੀ ਜੋਲ ਬ੍ਰਦਰ ਇੰਕ ਕੈਲੀਫੋਰਨੀਆ ਤੋਂ ਓਹਾਈਓ ਨੂੰ ਪੱਕੇ ਲੋਡ ਡਰਾਈਵਰਾਂ ਨੂੰ ਫਲੈਟ ਰੇਟ ਅਤੇ ਹੋਰ ਸਹੂਲਤਾਂ। ਟਰੱਕ ਡਰਾਈਵਰ ਵੀਰ ਸਾਡੇ ਨਾਲ ਸੰਪਰਕ ਕਰਨ। ਜਤਿੰਦਰ ਜੋਲ 2092754142। ਟਰੱਕ ਡਰਾਈਵਰ ਵੀਰ ਸਾਡੇ ਨਾਲ ਈਮੇਲ ਰਾਹੀਂ ਵੀ ਸੰਪਰਕ ਕਰ ਸਕਦੇ ਹਨ jol786@yahoomail.com। ਗਡੂਰਾ ਰੀਅਲ ਏਸਟੇਟ ਅਤੇ ਗਡੂਰਾ ਮੌਰਗੇਜ ਨਿਊਯਾਰਕ ਦੀ ਕੁਇਨਜ਼ ਵਿੱਚ ਸਭ ਤੋਂ ਪੁਰਾਣੀ ਬ੍ਰੋਕਰੇਜ ਕੰਪਨੀ। ਲੋਕਾਂ ਦੀ ਭਰੋਸੇਮੰਦ ਅਤੇ ਆਜ਼ਮਾਈ ਹੋਈ ਗਡੂਰਾ ਰੀਅਲ ਏਸਟੇਟ। ਇਸ ਕੋਲ ਭਰੋਸੇਮੰਦ ਰੀਅਲ ਏਸਟੇਟ ਏਜੰਟਾਂ ਦੀ ਟੀਮ ਹੈ। ਕਾਲ ਵਿਨੋਦ ਗਡੂਰਾ 9176828560। ਨਾਲ ਹੀ ਮੌਰਗੇਜ ਲਈ ਕਿਤੇ ਜਾਣ ਦੀ ਲੋੜ ਨਹੀਂ। ਗਡੂਰਾ ਮੌਰਗੇਜ ਇਸੀ ਛੱਤ ਹੇਠ ਪਰਚੇਜ਼ ਅਤੇ ਰੀਫਾਈਨੈਂਸ ਦੀ ਸਹੂਲਤ ਵੀ ਉਪਲਬਧ ਕਰਵਾਉਂਦਾ ਹੈ। Call Vineet Gadura MBA, President and Owner, Gadura Mortgage, number 7186400444। ਜੇਕਰ ਤੁਸੀਂ ਆਪਣੇ ਸੁਪਨਿਆਂ ਦੇ ਘਰ ਦੀ ਤਲਾਸ਼ ਵਿੱਚ ਹੋ ਤਾਂ ਹੁਣ ਘਬਰਾਉਣ ਦੀ ਬਿਲਕੁਲ ਲੋੜ ਨਹੀਂ। ਸਿੰਘਸ ਟੀਮ ਹਰ ਵੇਲੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੈ। ਜੇਕਰ ਤੁਸੀਂ ਆਪਣਾ ਮਕਾਨ ਵੇਚਣਾ ਜਾਂ ਖਰੀਦਣਾ ਚਾਹੁੰਦੇ ਹੋ ਤਾਂ ਪਹਿਲਾਂ ਇੱਕ ਵਾਰ ਸਿੰਘਸ ਟੀਮ ਨਾਲ ਵੀ ਕੰਸਲਟੈਂਸੀ ਲਈ ਜ਼ਰੂਰ ਸੰਪਰਕ ਕਰੋ ਅਤੇ ਪਾਓ ਆਪਣੇ ਸੁਪਨਿਆਂ ਦਾ ਘਰ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਹੋਏ ਪਤੇ ਤੇ ਸੰਪਰਕ ਕਰੋ ਜਾਂ ਅੱਜ ਹੀ ਕਾਲ ਕਰੋ। ਜਸਵਿੰਦਰ ਸਿੰਘ 7188311230 ਤੇ ਜਾਂ ਜਿਮੀ ਸਿੰਘ 3479932000 ਤੇ। ਅਤੇ ਤੁਹਾਡੇ ਸੁਪਨਿਆਂ ਦੇ ਘਰ ਲਈ ਮੌਰਗੇਜ ਦੀ ਸੁਵਿਧਾ ਵੀ ਉਪਲਬਧ ਹੈ। ਮੌਰਗੇਜ ਲਈ ਸੰਪਰਕ ਕਰੋ ਸੁਮਿਤ ਰਾਜਪਾਲ 6316816331 ਤੇ। ਵਾਸ਼ਿੰਗਟਨ ਸਿਆਟਲ ਦੇ ਪੰਜਾਬੀਆਂ ਲਈ ਖੁਸ਼ਖਬਰੀ। ਇੱਕੋ ਛੱਤ ਥੱਲੇ ਸਾਰੀਆਂ ਸੇਵਾਵਾਂ ਹਨ ਉਪਲਬਧ। ਸਨਸਟਾਰ DOT ਕੰਪਲਾਇੰਸ ਸਰਵਿਸਿਜ਼, ਬਿਜ਼ਨਸ ਲਾਇਸੈਂਸ, filing and LLC setup, IFTA and monthly Oregon mild tax filing, hiring new driver and drug test, annual cab card renewal, KYU and Y, New Mexico permit, new trucking company setup. For all trucking related paperwork, call Parminder Gill 206-466-9075. Email sunstar.dot@gmail.com. Just call us to receive great services. ਕੀ ਤੁਹਾਨੂੰ 30, 40 ਜਾਂ 50 ਦਿਨ ਵੇਟ ਕਰਨੀ ਪੈ ਰਹੀ ਹੈ ਤੁਹਾਡੇ ਚੈੱਕ ਲਈ? ਫਿਰ ਬ੍ਰੋਕਰਾਂ ਪਿੱਛੇ ਭੱਜਦੇ ਫਿਰਦੇ ਹੋ ਪੈਸੇ ਲਈ। ਬਹੁਤ ਜ਼ਿਆਦਾ ਟਾਈਮ ਵੇਸਟ ਹੋ ਜਾਂਦਾ ਇੱਦਾਂ ਤਾਂ। ਜੇ ਤੁਸੀਂ ਅੱਜ ਹੀ ਪੈਸੇ ਲੈਣੇ ਤਾਂ ਬੌਬਟੇਲ ਨੂੰ ਕਾਲ ਕਰੋ। ਬੌਬਟੇਲ ਤੁਹਾਡੀਆਂ ਇਨਵੌਇਸਿਸ ਸੇਮ ਡੇ ਫੰਡ ਕਰ ਸਕਦੇ ਹਨ ਫॉर ਅ ਸਮਾਲ ਫੀ, no contract, no reserve and no hidden fees. ਅੱਜ ਹੀ ਕਾਲ ਕਰੋ ਬੌਬਟੇਲ ਨੂੰ ਤੇ ਤੁਹਾਡਾ ਪਹਿਲਾ ਮਹੀਨਾ ਫ੍ਰੀ। 410-204-2084। ਅਗੇਨ 410-204-2084। ਨਿਊਯਰਸੀ ਅਤੇ ਕੈਲੀਫੋਰਨੀਆ ਦੇ ਪ੍ਰਸਿੱਧ ਐਡਵੋਕੇਟ ਜਸਪ੍ਰੀਤ ਸਿੰਘ ਅਟਾਰਨੀ ਐਟ ਲਾਅ, ਜਿਹੜੇ ਕਿ ਡੈਪੂਟੇਸ਼ਨ, ਡਿਫੈਂਸ, ਅਪੀਲ, ਫੈਮਿਲੀ ਲਾਅ, ਬੈਂਕਰਪਸੀ ਦੇ ਵਿੱਚ ਮਾਹਰ ਨੇ। ਉਹਨਾਂ ਦੇ ਨਾਲ ਸਿੱਧੀ ਗੱਲਬਾਤ ਲਈ ਤੁਸੀਂ ਹਰ ਵੀਰਵਾਰ ਨੂੰ ਲਾਈਵ ਸ਼ੋਅ ਦੇ ਜ਼ਰੀਏ ਜੁੜ ਸਕਦੇ ਹੋ। ਕੰਮ ਨੇ ਬਹੁਤ ਸਾਰੇ ਤੇ ਥਾਵਾਂ ਨੇ ਦੂਰ ਦੂਰ, ਪਰੇਸ਼ਾਨ ਹੋ ਗਈਆਂ ਮੈਂ। ਨਾ ਜੀ ਨਾ, ਹੁਣ ਨਹੀਂ ਹੋਣਾ ਪਰੇਸ਼ਾਨ, ਕਿਉਂਕਿ ਤੁਹਾਡੀ ਹਰ ਪਰੇਸ਼ਾਨੀ ਦਾ ਮਿਲ ਗਿਆ ਹੈ ਸਮਾਧਾਨ। ਜਾਣਾ ਹੈ ਤੁਸੀਂ ਗੁਰਦੁਆਰਾ ਮੱਖਣ ਸ਼ਾਹ ਲੁਬਾਣਾ ਦੇ ਸਾਹਮਣੇ, ਜਿੱਥੇ ਹੈ ਇਹ ਸਟੋਰ ਉੱਗੇ ਬਿਜ਼ਨਸਮੈਨ ਪ੍ਰੀਤਮ ਸਿੰਘ ਗਿਲਜੀਆ, ਜਿੱਥੋਂ ਤੁਸੀਂ ਟ੍ਰਾਂਸਫਾਸਟ, ਵੀਗੋ, ਵੈਸਟਰਨ ਯੂਨੀਅਨ ਮਨੀ ਰਾਹੀਂ ਭੇਜੋ ਆਪਣੇ ਨੂੰ ਪੈਸੇ ਵਰਲਡਵਾਈਡ ਤੇ P&D ਡੇਲੀ ਗਰੋਸਰੀ ਤੋਂ ਕਰੋ ਫਟਾਫਟ ਨਾਲ ਸ਼ਾਪਿੰਗ। ਤੇ ਜੇ ਲੱਗੇ ਭੁੱਖ ਤਾਂ ਇੱਥੇ ਹੀ ਕਰੋ ਬ੍ਰੇਕਫਾਸਟ ਤੇ ਲੰਚ। ਵਧੇਰੀ ਜਾਣਕਾਰੀ ਲਈ ਸੰਪਰਕ ਕਰੋ। P&J Fuel Wholesaler of Gasoline and Diesel. We offer retail and wholesale, branded and unbranded fuel, serving New Jersey, New York, Pennsylvania, and Texas. Our services include station rebranding for many major gasoline brands at the most competitive prices. Our portfolio includes Exxon, Mobil, Shell, BP, and many more. To grow your business with us, please call 908-720-3032. P&J Fuel,
fuel to take you further. ਸੁਹਾਗ ਜੁਐਲਰਸ ਪੰਜਾਬੀਆਂ ਦਾ ਆਪਣਾ ਜੁਐਲਰੀ ਸਟੋਰ ਵਿਆਹ ਸ਼ਾਦੀ ਤੇ ਹੋਰ ਮੌਕਿਆਂ ਲਈ ਲੇਟੈਸਟ ਡਿਜ਼ਾਈਨ ਦੇ ਗਹਿਣੇ ਵਾਜਿਬ ਕੀਮਤ ਤੇ ਖਰੀਦਣ ਦੇ ਲਈ ਸੁਹਾਗ ਜੁਐਲਰਸ ਓਕ ਟਰੀ ਰੋਡ ਇਸਲਿਨ ਨਿਊ ਜਰਸੀ Call Surinder or Anu at 732-283-1200 or 732-283-3600 ਪੰਜਾਬੀਆਂ ਦਾ ਮਨ ਪਾਉਂਦਾ ਸਟੋਰ ਸੁਹਾਗ ਜੁਐਲਰਸ 1367 Oak Tree Road, Islin, New Jersey.